ओंकार सपने करता पुरुष निर्भय निर्वैर काल सकुंग प्रसाद आज सच जुआज सच है सच नानको सी सच चक्र के हम बन जाते पात नहंजे रूप रंग के अचल मूर्तन कह प्रकाश निंद्रंजान सहसांग जय फिर पवन सुर नुर नेत नेत बंत कहे के सर्वनाम कथ पवन कर्म नाम वर्ण समत फिर पवन सुर नसुर नेत नेत बंत कहे के सर्वनाम कथ कवन कर्म नाम वर्ण समत कोटल गुर से दर्शन पर से गुरु के जन्म मरण दुख जाए हो वह शिव समझी सौ पुरुषों चटिए टूट उठे सच्चे पातशाह मल जन जन्म जी कटिए कोटल गुर से सुहाए दर्शन पर से गुरु के जन्म मरण दुख जाए सज्जन सच्चा पातशाह सुरसाहा ने सारु इस पास बैठे हैं सोई है सबना नावे साहु सज्जन सच्चा पातशाह सुरसाहा ने सारु इस पास बैठे हैं सोई है सबना नावे साहु वाहिगुरु साहब जीओ श्लोक महला तीजा माया ममता मोहनी जिन बिन दंता जग खाया मनमुख मनमुख खादे गुरमुख उबरे जिनी सच नाम चित लाया माया ममता मोहनी जिन बिन दंता जग खाया मनमुख खादे गुरमुख उबरे जिनी सच नाम चित लाया बिन नावै जग कमला फिरै मुख नजरी धंधा करतया नहीं बल जन्म गवाया सुखदाता मन ना दसाया नानक नावत ना को मिलया दिल को तोर लिख पाया महला तीजा कर ही मह अमृत भरपूर है मन मुख साध न पाया ज्यों कुस्तूरी मिर्ग न जाने भ्रम दा भरम भुलाया अमृत तज विख संग्रह करता आप खुआया गुरमुख बिरले सोजी पई तिन्ना अंदर ब्रह्म दिखाया तन मन शीतल होया रसना हर सार आया शब्द ही नौपजै शब्द मेल मनाया बिन शब्द सब जग बौराना बिरथा जन्म गवाया अमृत एको शब्द है नानक गुरमुख पाया पौड़ी सो हर पुरख अगम है कहो कित बिद पाई है तिस रूप नरेख आदृष्ट कहो जान क्यों त्याई है निरंकार निरंजन हर अगम क्या कह गुण गाई है
जिस आप बुझाए आप सो हर मार्ग पाइए गुर पूरा बेखालिया गुर सेवा पाइए जिस आप बुझाए आप सो हर मार्ग पाइए गुर पूरा बेखालिया गुर सेवा पाइए। वाहिगुरु जी का खालसा वाहिगुरु जी की फतेह। श्लोक महला तीजा माया ममता मोहनी जिन बिन दंता जग खाया। वाहिगुरु जी का खालसा वाहिगुरु जी की फतेह। परम सत्कार्यो गुरु खालसा सत्संग जी आप गुरमुख भाई भाई संत महापुरुष संत ज्ञानी गुरबचन सिंह जी खालसा जी दे सालाना जोड़ मेल से एकत्र हुए हो जोड़ मेले की संपूर्णता के सफलता के निमित्त लै गए जो सिंह ने सहज पाठ रखिया सी उसका सवेरे भोग पै चुका है। भोग पैन के समय जो वाक आया है सतगुरु महाराज जी का श्लोक महला तीजा है गुरु अमरदास साहब जी के पवित्र वचन हैं वो आप संगत ने ये सारा वाक सरवण कर लिया है। थोड़े जी महापुरुषों के जीवन बारे जो कुछ उन्होंने गुरसिखी धार के इस संपर्दा के अंदर आ गए फिर गुरमत का प्रचार किया उस बारे पहला संखेप जी विचार होगी पहुंचा उन्होंने जीवन के पुस्तक बने हुए हैं जिन्हां विच विस्तार दे नाल उन्हां बारे लिखिया होया है। रहो विचार सो इन्हां ये महापुरुष संत ज्ञानी गुरबचन सिंह जी खालसा अखाड़े नगर दे सन जो निगरामन शील चो नहर तो थोड़ा जा पार है उस नगर विखे इन्हों का जन्म होया। सो इस अखाड़े नगर दे विच गुरु कलगीधर जी महाराज जी ने भी अपने चरण पाए ते इत्थे दे नगर निवासियां माई भाई ने खास करके माई ने होर नाल माइया लै के दुध दी होर काफ़ी लंगर पाने की सेवा की।
जो इत्थे ढाब सी प्राणी पानी भी सी इत्थे जो इत्थे कैम दा बूटा सी उत्थे गुरु महाराज ने आसन लाया हुण तक भी वो दिन मनाउंदे आ ते उत्थे यादगार बनी हुई है। सतगुरु साहिब गुरु कलगीधर जी महाराज जी ने भी अपने चरण पाए ते इत्थे दे नगर निवासियां माई भाई ने खास करके माई ने होर नाल माइयां लै के दुध दी होर काफ़ी लंगर पानी की सेवा की। जो इत्थे ढाब सी पुरानी पानी भी सी इत्थे जो इत्थे कैम दा बूटा सी उत्थे गुरु महाराज ने आसन लाया हुण तक भी वो दिन मनाउंदे आ ते उत्थे यादगार बनी हुई है। सतगुरु साहिब जी ने माइयां दी सेवा ते प्रसन्न हो के कहा भी तुसीं जो थोड़ी कोई कामना नाल सेवा की या भावना है वो मंग लो। तो इन्हां माइयां ने कहा जी साढ़े नूं तां गुरु की सिखी चाहीदी है ते भगती चाहीदी है, सिख्या दा मनन होवे धारना होवे ते अगे साडी वंश दे विच भी इस तरह गुरसिख हो। सतगुरु साहिब जी ने प्रसन्न होके कहा भी ठीक है, इस तरह साडी बहुत उच्ची सुची मंग है। इन्हां विचों जिहड़ी मुखी माई सी वी तुहाडे घराने विच तुहाडी वंश दे विच गुरसिख रिहा करनगे होणगे। सो अगे तो अगे इस तरह ही गुरु महाराज जी दे वचनां अनुसार इन्हां दे वंश विच खाड़े दे विच गुरसिख हुंदे आए। ए उस समय दी गल है जिस वेले गुरु महाराज चमकौर साहब दा जंग करदे हुए फिर इधर रायकोट रायकले लम्मे जटपुरे गुरु महाराज आए सन। सो इन्हां दी वंश दे विच फिर अगे तो अगे जिन्हां महापुरशां दी याद विच दिन इत्थे मनाया जा रहा है उन्हां दा जन्म होया। इन्हां दे माता पिता तां गुरसिख सजी हुई सन, बाकी होर भी इन्हां दे परिवार दे गुरमुख इन्हां ने ताया जी होर भी सज्जन माई भाई गुरसिख सज के गुणवान भी सन। इन्हां दे माता पिता तां इन्हां ने पिता जी तां फौज दे विच ग्रंथी सन, माता जी भी बाणी पढ़ने वाले सन। इन्हां दे ताया जी ये काफ़ी अर्थ विचार दे विद्वान सन ते बहुत कुछ कोटि दे रागी सन। सो इस तरह इन्हां दा संखेप जिहा मुढ़ला विचार है। सो इन्हां दा जन्म इन्हां दे घराने विच
ਇਹਨਾਂ ਦੇ ਪਿਤਾ ਦਾ ਨਾਮ ਭਾਈ ਰੂਪ ਸਿੰਘ ਸੀ, ਮਾਤਾ ਜੀ ਦਾ ਨਾਮ ਨੰਦ ਕੌਰ ਸੀ। ਇਹਨਾਂ ਦੇ ਗ੍ਰਹਿ ਵਿਖੇ ਹੋਇਆ। ਇਹਨਾਂ ਦੇ ਮਾਤਾ ਪਿਤਾ ਵੀ ਪਹਿਲਾਂ ਅਰਦਾਸਾਂ ਬੇਨਤੀਆਂ ਕਰਦੇ ਗਏ ਵੀ ਮਹਾਰਾਜ ਸਾਡੇ ਗ੍ਰਹਿ ਵਿਖੇ ਜੇ ਸਪੁੱਤਰ ਹੋਵੇ, ਗੁਰਸਿੱਖ ਐਸਾ ਹੀ ਹੋਵੇ, ਬਾਣੀ ਨਿਤਨੇਮ ਰਹਿਣੀ ਵਾਲਾ ਹੋਵੇ। ਸੋ ਇਹਨਾਂ ਦਾ ਜਨਮ ਹੋਇਆ ਗੁਰਮਤ ਅਨੁਸਾਰ, ਗੁਰਬਾਣੀ ਪੜ੍ਹ ਕੇ ਗੁਰਤੀ ਦਿੱਤੀ ਗਈ। ਕੋਈ 13 ਕੁ ਮਹੀਨਿਆਂ ਦੇ ਹੋਏ ਤਾਂ ਇਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ। ਇਹਨਾਂ ਦੇ ਦਾਦੀ ਜੀ ਸਨ, ਉਹਨਾਂ ਨੇ ਇਹਨਾਂ ਦੀ ਪਾਲਣਾ ਸ਼ੁਰੂ ਕਰ ਦਿੱਤੀ। ਇੱਕ ਇਹਨਾਂ ਦੀ ਭੂਆ ਵੀ ਸੀ ਜੋ ਕਿਸ਼ਨਪੁਰੇ ਵਿਆਹੀ ਹੋਈ ਸੀ, ਉਹ ਉਸਨੇ ਵੀ ਸੇਵਾ ਕਰਦੀ ਰਹੀ, ਪਾਲਣਾ ਪੋਸ਼ਣਾ ਕੀਤੀ। ਅਤੇ ਛੋਟੀ ਅਵਸਥਾ ਦੇ ਵਿੱਚ ਹੀ ਜਿਵੇਂ ਇਹਨਾਂ ਨੂੰ ਸੂਝ ਬੂਝ ਆਈ, ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਪਿਛਲੇ ਜਨਮ ਦਾ ਜਪ ਤਪ ਸੀ ਅਤੇ ਉਸਦੇ ਅਨੁਸਾਰ ਬੜੀ ਛੇਤੀ ਦੇ ਨਾਲ ਇਹਨਾਂ ਨੂੰ ਅੱਖਰ ਸਪੁਰਨ ਹੋਣ ਲੱਗ ਪਏ, ਬਾਣੀ ਕੰਠ ਬਹੁਤ ਛੇਤੀ ਹੋਣ ਪਈ। 2 ਸਾਲਾਂ ਦੇ ਵਿੱਚ ਹੀ ਇਹ ਆਪਣੇ ਘਰ ਵਿੱਚ ਰਹਿੰਦੇ ਹੋਏ ਆਪਣੇ ਤਾਇਆ ਜੀ ਤੋਂ ਵਿਦਿਆ ਪੜ੍ਹ ਕੇ 5 ਗ੍ਰੰਥੀ, 10 ਗ੍ਰੰਥੀ ਅਤੇ ਅਖੰਡ ਪਾਠੀ ਬਣ ਗਏ। ਅਤੇ ਅਖੰਡ ਪਾਠਾਂ 'ਚ 5 ਸਾਲ ਤੋਂ 7 ਸਾਲ ਦੀ ਉਮਰ ਦੇ ਵਿੱਚ ਹੀ ਬਹੁਤ ਪ੍ਰਸਿੱਧ ਅਖੰਡ ਪਾਠੀ ਹੋ ਗਏ। ਹੋਰ ਬਾਣੀਆਂ ਕੰਠ ਕਰ ਲਈਆਂ ਇੱਥੋਂ ਤੱਕ ਵੀ ਅੱਗੇ ਤੋਂ ਅੱਗੇ ਸਾਰੀ 5 ਗ੍ਰੰਥੀ, 10 ਗ੍ਰੰਥੀ ਉਹਦੇ ਨਿਤਨੇਮ ਕਰਨੇ। ਅਤੇ ਛੋਟੇ ਹੁੰਦਿਆਂ ਹੀ ਇਹਨਾਂ ਦੀ ਭੂਆ ਜੀ ਫਿਰ ਇਹਨਾਂ ਨੂੰ ਇੱਥੇ ਕਿਸ਼ਨਪੁਰੇ ਲਿਆਈ ਨਾਲ। ਉੱਥੇ ਇੱਕ ਸਾਧੂਆਂ ਦਾ ਡੇਰਾ ਸੀ, ਉਹਨਾਂ ਤੋਂ ਇਹ ਜੋ ਛੋਟੇ ਛੋਟੇ ਗ੍ਰੰਥ ਬ੍ਰਹਮ ਵਿਦਿਆ ਵਿੱਚ ਪ੍ਰਵਿਰਤ ਕਰਨ ਵਾਲੇ ਆ ਉਹ ਇਹਨਾਂ ਨੇ ਪੜ੍ਹੇ। ਸਕੂਲ 'ਚ ਵੀ ਪੜ੍ਹਦੇ ਰਹੇ 5ਵੀਂ 6ਵੀਂ ਜਮਾਤ ਤੱਕ, ਪਰ ਇੱਧਰ ਹੀ ਇਹਨਾਂ ਦਾ ਜ਼ਿਆਦਾ ਰੁਚੀ ਸੀ। ਸੋ ਇੱਥੋਂ ਇਹ ਵਿੱਦਿਆ ਪੜ੍ਹ ਕੇ ਫਿਰ ਉੱਥੇ ਘਰ 'ਚ ਵੀ ਰਹਿਣ ਲੱਗੇ। ਅਤੇ ਆਪਣੇ ਤਾਇਆ ਜੀ ਤੋਂ ਹੀ ਆਰਥ ਵਿਚਾਰ ਗ੍ਰੰਥ ਤਾਂ ਇੱਥੇ ਪੜ੍ਹੇ ਇਹਨਾਂ ਨੇ, ਉੱਥੇ ਅਰਥ ਵਿਚਾਰ ਹੋਰ ਗੁਰਬਾਣੀ ਦੀ ਸ਼ੁਰੂ ਕਰ ਦਿੱਤੀ। ਉਸ ਵੇਲੇ ਫਰੀਦਕੋਟ ਦਾ ਟੀਕਾ ਬਣਿਆ ਹੋਇਆ ਸੀ, ਉਹਨਾਂ ਨੇ ਕਿਹਾ ਇਹਨਾਂ ਦੇ ਤਾਇਆ ਜੀ ਨੇ ਉਹ ਸੁਣਾਇਆ ਕਰੋ ਤੁਸੀਂ। ਉਹ ਸੁਣਾਉਣ ਲੱਗ ਪਏ, ਹੋਰ ਵੀ ਗੁਰਸਿੱਖ ਸੁਣਨ ਲੱਗ ਪਏ। ਇਸ ਤਰ੍ਹਾਂ ਇਹਨਾਂ ਨੇ ਆਪ ਕਾਫ਼ੀ ਇਹਨਾਂ ਦੇ ਤਾਈਂ ਗੁਰਬਾਣੀ ਦਾ ਅਰਥ ਬੋਧ ਵੀ ਹੋ ਗਿਆ ਅਤੇ ਘਰ ਨਾਲ ਕਮਾਈ ਵੀ ਕਰਨ ਲੱਗ ਪਏ। ਅੱਗੇ ਤੋਂ ਅੱਗੇ ਵਿਚਾਰ ਹੁੰਦਿਆਂ ਹੋਇਆ ਐਸਾ ਹੀ ਜੀਵਨ ਬਤੀਤ ਕਰਦਿਆਂ ਹੋਇਆ ਇਹ ਮਹਾਂਪੁਰਸ਼ ਸੰਤ ਗਿਆਨੀ ਆਪਣੇ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਜਿਨ੍ਹਾਂ ਨੂੰ ਕਹਿੰਦੇ ਹੈ, ਇਸ ਕਰਕੇ ਕਹਿੰਦੇ ਵੀ ਇੱਥੇ ਇਹਨਾਂ ਦਾ ਜਨਮ ਹੋਇਆ, ਇੱਥੇ ਇਹਨਾਂ ਨੇ ਘਾਲਣਾ ਕਮਾਈ ਕੀਤੀ। ਅਤੇ ਆਮ ਲੋਕਾਂ ਦੇ ਵਿੱਚ ਵਿਚਾਰ ਹੈ ਜਿੱਥੇ ਕੋਈ ਸੰਤ ਮਹਾਤਮਾ ਜਾਂ ਇਹਨਾਂ ਦੇ ਪਿਤਾ ਬਾਬਾ ਖਜ਼ਾਨ ਸਿੰਘ ਜੀ
ਉਹਨਾਂ ਨੇ ਇੱਥੇ ਇਹ ਬਹੁਤ ਮਹਾਨ ਤਪੱਸਵੀ ਸਨ, ਜਪੀ ਤਪੀ ਗੁਰਸਿੱਖ ਉਹਨੇ ਧਰਮ ਦੀ ਕਮਾਈ ਕਰਨ ਵਾਲੇ, ਅਤੇ ਇੱਥੇ ਹੀ ਆਪਣੇ ਸਥਾਨ ਬਣਾਤਾ ਵੀ ਹਮੇਸ਼ਾ ਸੰਗਤ ਹੁੰਦੀ ਰਹੇ, ਜਪੀ ਤਪੀ ਰਹਿਣ। ਇਸ ਕਰਕੇ ਫਿਰ ਇਹ ਟਿਕਾਣਾ ਹੋਣੇ ਕਰਕੇ ਆਲੇ ਦੁਆਲੇ ਕਥਾ ਵਿਚਾਰ ਕਰਕੇ ਵੀ ਇੱਥੇ ਆ ਜਾਂਦੇ, ਤਾਂ ਕਰਕੇ ਜਿੱਥੇ ਕੋਈ ਮਹਾਤਮਾ ਭਾਵਾਂ ਨਾ ਹੀ ਜਨਮ ਹੋਵੇ ਕਿਸੇ ਦਾ, ਉੱਥੇ ਉਹ ਨਗਰ 'ਚ ਰਹਿਣ ਲੱਗ ਪਵੇ ਅਤੇ ਉਹ ਉੱਥੇ ਦਾ ਹੀ ਹੋ ਜਾਂਦਾ ਹੈ, ਉਸ ਪਿੰਡ ਦਾ ਹੀ ਨਾਮ ਵੀ ਪ੍ਰਸਿੱਧ ਹੋ ਜਾਂਦਾ ਹੈ ਅਤੇ ਉਹ ਨਗਰ ਵੀ ਉਹਨਾਂ ਦੀ ਰਹਿਣੀ ਦਾ ਸਦਕਾ ਪਵਿੱਤਰ ਜੀਵਨ ਉਹ ਵੀ ਪਵਿੱਤਰ ਹੋ ਜਾਂਦਾ ਹੈ। ਜੈਸੇ ਕਬੀਰ ਸਾਹਿਬ ਜੀ ਦਾ ਵਚਨ ਹੈ ਵੀ ਭਾਈ ਇੰਨੀ ਕਮਾਈ ਜਿਹੜੀ ਕੋਈ ਨਾਮ ਬਾਣੀ ਦੀ ਰਹਿਤ ਵਿੱਚ ਰਹਿ ਕੇ ਰੱਖਦਾ ਹੈ ਸੰਗਤ ਵਿੱਚ ਹੁੰਦਿਆਂ ਹੋਇਆ, ਜਿਹੜਾ ਇਸ ਤਰ੍ਹਾਂ ਜਾਗਦਾ ਫਿਰਦਾ ਤੁਰਦਾ ਉੱਠਦਾ ਬਹਿੰਦਾ ਕੋਈ ਨਾਮ ਬਾਣੀ ਦੀ ਕਮਾਈ ਕਰਦਾ ਹੈ ਅਤੇ ਸੁਪਨੇ ਦੇ ਵਿੱਚ ਵੀ ਉਹਦੇ ਇਸ ਤਰ੍ਹਾਂ ਹੁੰਦਾ, ਬਲਕਿ ਕਈ ਵਾਰੀ ਸੁਪਨੇ ਦੇ ਵਿੱਚ ਸਿੱਧੇ ਸਿੱਧੀ ਨੀਂਦ ਦੇ ਵਸ਼ ਹੋ ਕੇ ਇਹ ਜੀਵ ਬੋਲਦਾ, ਜਿਹਨੂੰ ਬਰਡਾਉਣਾ ਕਹਿੰਦੇ ਹੈ, ਕਬੀਰ ਸੁਪਨੇ ਹੁਣ ਬਰਡਾਇਕ ਹੈ ਜੇ ਮੁੱਖ ਮੁੱਖ ਨਿਕਸੈ ਰਾਮ ਦੇਹੀ ਕਿਸਕੀ ਵਾਪਰੀ ਪਵਿੱਤਰ ਹੋਏ ਗੁਰਗ੍ਰਾਮ। ਉਹਦੀ ਦੇਹ ਤਾਂ ਪਵਿੱਤਰ ਹੋਣੀ ਹੋਣੀ ਹੈ, ਸਭ ਔਗੁਣਾਂ ਤੋਂ ਰਹਿਤ ਹੋ ਕੇ ਅਤੇ ਸ਼ੁਭ ਗੁਣਾਂ ਦੇ ਨਾਲ ਸਜ ਕੇ ਹਿਰਦਾ ਵੀ ਪਵਿੱਤਰ ਹੋਣਾ, ਵੀ ਉਹ ਨਗਰ ਵੀ ਜਿਹੜਾ ਉਹ ਪਵਿੱਤਰ ਹੋ ਜਾਂਦਾ ਹੈ ਅਤੇ ਉਸ ਉਹਨਾਂ ਦੇ ਜੀਵਨ ਦਾ ਸਦਕਾ ਉਹਨੂੰ ਵੀ ਬੜੇ ਸਤਿਕਾਰ ਦੇ ਨਾਲ ਲੋਕ ਉਹਦਾ ਨਾਂ ਲੈਂਦੇ ਹੈ। ਅਤੇ ਜਿਹੜੇ ਕੋਈ ਉਹਨਾਂ ਦੀ ਸੰਗਤ ਕਰਕੇ ਹੋਰ ਉੱਥੇ ਆਪਣੇ ਉਸ ਰਸਤੇ 'ਤੇ ਚੱਲ ਪੈਂਦੇ ਹੈ, ਉਹਨਾਂ ਦੇ ਵੀ ਜੀਵਨ ਪਵਿੱਤਰ ਰੂਪ ਦੇ ਵਿੱਚ ਹੋ ਜਾਂਦੇ ਹਨ। ਇਹ ਹੋਰ ਮਹਾਂਪੁਰਸ਼ ਵੀ ਸੁਣੇ ਸਮਾਗਮ ਸੀ ਉੱਥੇ, ਕਿਉਂਕਿ ਗੁਰੂ ਮਹਾਰਾਜ ਗਏ ਹੋਏ ਸਨ ਉਸ ਦਿਨ 'ਤੇ, ਇਹਨਾਂ ਨੂੰ ਅੱਗੇ ਲਗਨ ਸੀ, ਵਿਚਾਰ ਵੀ ਕਾਫੀ ਸੀ। ਇਹਨਾਂ ਨੇ ਪਹਿਲਾਂ ਉਹਨਾਂ ਦੀ ਕਥਾ ਸੁਣੀ, ਉਹਦਾ ਮਨ 'ਤੇ ਬਹੁਤ ਪ੍ਰਭਾਵ ਪਿਆ, ਵਿਰਾਗ ਜਾਇਆ ਵੀ ਇਹੋ ਜਿਹੇ ਮਹਾਂਪੁਰਸ਼ਾਂ ਨਾਲ ਹੀ ਰਹੀਏ, ਸੰਗਤ ਕਰੀਏ। ਨਾਲ ਫਿਰ ਜਦੋਂ ਉਹਨਾਂ ਨੇ ਕੀਰਤਨ ਕੀਤਾ ਤਾਂ ਫਿਰ ਇਹਨਾਂ ਦਾ ਮਨ ਹੋਰ ਵਿਸ਼ੇਸ਼ ਸ਼ੁੱਧ ਬੁੱਧ ਦੇ ਵਿੱਚ ਆਤਮ ਵਿਸ਼ੈਣੀ ਬੁੱਧੀ ਹੋਣ ਲੱਗ ਪਈ, ਆਤਮਾ ਦਾ ਨਿਰਣਾ ਕਰਨ ਵਾਲੀ, ਉਸ ਵਿੱਚ ਲੀਨ ਹੋਣ ਵਾਲੀ, ਮੰਨਣ ਕਰਨ ਵਾਲੀ। ਉੱਥੋਂ ਲਗਨ ਲੱਗ ਕੇ ਫਿਰ ਉਦੋਂ ਇਹਨਾਂ ਦੀ ਅਵਸਥਾ ਹਜੇ ਇੰਨੀ ਨਹੀਂ ਸੀ, ਇਹਨਾਂ ਨੇ ਬੇਨਤੀ ਕੀਤੀ ਵੀ ਥੋੜ੍ਹਾ ਸਮਾਂ ਪਾ ਕੇ ਆ ਕੇ ਅਸੀਂ ਘਰ ਦੀ ਖੇਤੀ ਵੀ ਕਰਦੇ ਰਹੇ, ਬੇਨਤੀ ਕੀਤੀ ਵੀ ਅਸੀਂ ਤੁਹਾਡੇ ਨਾਲ ਰਹਿਣਾ ਚਾਹੁੰਦੇ ਹਾਂ। ਉਦੋਂ ਇਹਨਾਂ ਦੀ ਉਮਰ 14 ਸਾਲ ਦੀ ਸੀ, ਮਹਾਂਪੁਰਸ਼ਾਂ ਦਾ ਸੰਕੇਤ ਹੀ ਸੀ ਸਨ ਬਾਬੇ ਸੁੰਦਰ ਸਿੰਘ ਜੀ ਦਾ। ਇਹ ਕਹਿੰਦੇ ਵੀ ਅਸੀਂ ਅਣਦਾੜੀਏ ਨੂੰ ਨਹੀਂ ਰੱਖਦੇ, ਉਦੋਂ ਇਹਨਾਂ ਦੇ ਦਾੜਾ ਨਹੀਂ ਸੀ ਆਇਆ ਹੈ,
फेरे चले गए। वे आप भी संत ज्ञानी गुरबचन सिंह जी दस रहे भी असी कहो जी किस रहने च रहिए थे। उन्होंने कहा भी एक तो आगे तू दाड़िए नहीं रखना, एक ते कल्या नहीं रहना, ते तीसरा अपने शरीर की सेहत वर्जिश का रखना, चाहे सेवा नाल चाहे उस नाल। इन्हों तो मैं आप सुने कहने भी सातों वो नियम तो रहा नहीं, पहला तो बहुत रखा उन्होंने, फिर इन्हों का अपना भी दो भजंगी सी, एक का नाम भाई करतार सिंह सी, एक का नाम सी भगवान सिंह। इन्हों का ख्याल भी ठीक है, गृहस्थी का धर्म है भी बच्चों भी गुरसिखी या होर हो गए वो आ गए कि संगत दे विच रह के ही सिखी जीवन सीख्या जा सकता है। उन्हां नूं वेख के होर भी जिहड़े गुरमुख घरां दे विच गृहस्थी गुरसिख जीवन वाले ते वह भी परिवार नूं चाहुंदे वी साडे भी अगे गुरसिखी जीवन वाले भजंगी होण, परिवार होवे। इन्हां दा दयालु सुभाव सी, नरम सुभाव सी। कहिंदे भी कोई जिम्मेवार होण जिहड़े, फिर इन्हों का ख्याल रखनी है। होर सिंह इतने बच्चे तुम देख लो सातों तो इन्ना कितने रखा जाता है। चलो जी इस तरह फिर ये भजंगी रहन लग पे। अगे तो अगे होर विचार शरीर की अवस्था अनुसार होंगी है, या शरीर में कोई ऐसा आद व्याद रोग आ जाए उस वेले भी, या वृद्ध अवस्था होने करके भी फिर उन्ना कंट्रोल नहीं रहिंदा। जिहड़े कोई पढ़ पढ़ाउण वाले या सेवादार होंदे उन्हां नूं कहा जांदा वी भई तुसीं हुण रख्या करो निगाह या कंट्रोल रख्या करो, वो फिर जानी ज्यादा ही खुल होगी इस चीज की। रहो विचार इस तरह इन्होंने गृहस्थी भी होए तो फिर सब कुछ त्याग के जिसलिए इतने आए, इतने इन्होंने विद्या पढ़ी, सारे अर्थ विचार केवल इन्होंने ही नहीं, उन्होंने तो विद्या पढ़ी बहुत ने पढ़ी, उन्होंने मर्यादा बहुत कठिन सी। संत बाबे सुंदर सिंह जी दी बिल्कुल खद्दर दे वस्त्र होने, सिर ते भी उन्होंने खद्दर का ही परना होना, या सियाल नूं माड़ी मोटी पूरी ते गाती ते रह नहीं सी सकदा कोई भी, ते नितनेम इन्ना ही करना बिच, उदों नहीं उठना भी उन्ने बजे, तो छोड़े ही रहिंदे सी दस बारह सिंह। चलो अखीर ते कहिंदे सी भी होए उन्हां को, जिस तरह हुण इत्थे भी अपनी कोशिश है भी उन्होंने इन्ने जप तप कीते इत्थे भी रहण चंगे, जपी तपी रहण, विद्या पढ़नी तां विद्या दा बहुत पढ़ाई जाते ने थां थां दे उत्ते टीके बने हुए ने होर बने ने, पर इत्थे भी रहनी च रहना ते नाल जप तप करो, इस करके इत्थे भी बस कोई बिरला ही है, इस करके रौनक मेला नहीं है कहा जाए। ये थोड़े चिर तो ही ख्याल होया भी होना चाहिए इस तरह का, कि होर जिथे भी पाठ अखंड पाठ पाठ पूजा हुंदी रहे उत्थे रौनक मेले बड़े हो जाते हैं,
ਇੱਥੇ ਵੀ ਹੁੰਦੇ ਰਹੇ ਆ, ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਬੁੱਕ ਰਹਿੰਦੇ ਸੀ ਅਖੰਡ ਪਾਠ। ਉਹ ਫਿਰ ਜਦੋਂ ਉਹਨਾਂ ਮਹਾਂਪੁਰਸ਼ਾਂ ਦੀ ਕਰਨੀ ਵੱਲੀ ਅਤੇ ਜਪ ਤਪ ਵੱਲੀ ਅਤੇ ਪਹਿਲਿਆਂ ਵੱਲੀ ਅਤੇ ਬਾਬੇ ਖਜਾਨ ਸੁਣਾ ਦੀ ਰਹਿਣੀ ਵੱਲੀ ਇਹ ਵਿਚਾਰ ਗਈ, ਮੈਂ ਕਿਹਾ ਵੀ ਉਹ ਤਾਂ ਇੰਨੇ ਕਰਨੀ ਵਾਲੇ ਸੀ ਅਤੇ ਖੜਕਾ ਵੀ ਨਹੀਂ ਸੀ ਸੁਣਦੇ, ਅਤੇ ਰਹਿਣੀ ਬਹਿਣੀ ਅਤੇ ਆਪਣੇ ਨਾਲ ਧਰਮ ਦੀ ਕਿਰਤ ਕਰਨੀ, ਅਤੇ ਅਸੀਂ ਕਿੱਧਰ ਨੂੰ ਤੁਰ ਪਏ। ਠੀਕ ਹੈ ਜੇ ਪਾਠ ਹੀ ਲੋਕਾਂ ਨੇ ਕਰਨੇ, ਬਥੇਰੇ ਡੇਰਿਆਂ 'ਚ ਕਰੀ ਜਾਂਦੇ ਹੈ, ਪੈਸੇ ਲਈ ਜਾਂਦੇ ਹੈ ਜਾਂ ਹੋਰ ਚੀਜ਼ ਹੈ। ਅਤੇ ਮੈਂ ਸੰਤ ਗਿਆਨੀ ਗੁਰਬਖਸ਼ ਸਿੰਘ ਜੀ ਖਾਲਸਾ ਤੋਂ ਆਪ ਸੁਣਿਆ, ਹਨ ਬਾਬੇ ਇੰਦਰ ਸਿੰਘ ਨੇ ਵੀ ਉਹ ਕਹਿੰਦੇ ਡੇਰੇ ਬਹੁਤ ਬਣੇ ਨੇ, ਮਕਾਨ ਬਹੁਤ ਬਣੇ ਹੋਏ ਆ, ਪਰ ਜੀਵਨ ਵਾਲੇ ਬਣਾਉਣੇ ਚਾਹੀਦੇ ਆ ਸਿੱਖ ਜਾਂ ਸੰਤ। ਠੀਕ, ਉਹਨਾਂ ਦੇ ਨਾਲ ਜਿਹੜੇ ਰਹੇ ਉਹ ਜੀਵਨ ਵਾਲੇ ਬਣੇ। ਜਿਸ ਤਰ੍ਹਾਂ ਆਪਣੇ ਉਹਨਾਂ ਨੂੰ ਜਥੇਦਾਰ ਕਹਿੰਦੇ ਸੀ, ਸੰਤ ਕਹਿ ਲਓ ਗਿਆਨੀ ਕਹਿ ਲਓ, ਸੰਤ ਗਿਆਨੀ ਗੁਰਦਿਆਲ ਸਿੰਘ ਜੀ ਇਹ ਬੜੇ ਚੰਗੇ ਪੁੱਜਦੇ ਸਰਦੇ ਘਰ ਦੇ ਮੁਖੀ ਸਨ, ਰਾਜੇ ਨਾਭੇ ਨਾਲ ਵੀ ਰਹੇ, ਸਿਆਣੇ ਸਨ, ਪੜ੍ਹੇ ਲਿਖੇ ਉਸ ਵੇਲੇ ਵੀ। ਇਹਨਾਂ ਨੇ ਫਿਰ ਆਪਣਾ ਜੀਵਨ ਬਣਾਇਆ। ਇਸ ਤਰ੍ਹਾਂ ਇਹ ਬੋਪਾ ਰਾਏ ਦੇ ਸਨ ਆਪਣੇ ਸੰਤ ਗਿਆਨੀ ਅਜੈਬ ਸਿੰਘ ਜੀ, ਇਹ ਜਿਨ੍ਹਾਂ ਨੇ ਫਿਰ ਇਸ ਤਰ੍ਹਾਂ ਹੀ ਸੰਤ ਗਿਆਨੀ ਨਾਰਾਇਣ ਸਿੰਘ ਜੀ ਲਦਾਈ ਬਣੇ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਗੁਰਮੁਖ ਜਿਹੜੇ ਸੀ ਉਹ ਜੀਵਨ ਵਾਲੇ ਬਣੇ ਦੁਨੀਆਂ ਦੇ ਵਿੱਚ। ਫਿਰ ਜਿਸ ਵੇਲੇ ਇਹਨਾਂ ਨੇ ਅਖੀਰ 'ਤੇ ਅਸੀਂ ਸਾਰਿਆਂ ਨੂੰ ਪੜ੍ਹਾਇਆ ਵੀ ਸਾਰਿਆਂ ਨੇ ਜੋ ਕੁਛ ਅੱਖਰ ਪੜ੍ਹੇ ਹੈ ਜ਼ਰੂਰ ਪੜ੍ਹਾਉਣੇ ਹੈ, ਅਤੇ ਰਹਿਣੀ ਵਿੱਚ ਰਹਿਣਾ ਅਤੇ ਰਹਿਣੀ ਦੇ ਵਿੱਚ ਰੱਖਣਾ ਹੈ। ਇਹਨਾਂ ਨੂੰ ਕਿਹਾ ਤੁਸੀਂ ਵੀ ਕੋਈ ਆਲਸ ਵੀ ਕਰ ਜਾਂਦੇ ਹੈ ਮੇਰੇ ਵਰਗੇ ਵੀ, ਚੱਲ ਕੀ ਪੜ੍ਹ ਪੜ੍ਹਾ ਕੇ ਲੈਣਾ ਹੈ, ਥੋੜ੍ਹਾ ਵਾਲਾ ਕਰ ਲਿਆ ਅਤੇ ਜਦ ਤੱਕ ਖਾਸ ਨਾ ਉੱਥੇ ਕਰੜਾਈ ਹੋਵੇ ਉਹ ਕਰਦੇ ਨੇ। ਇਹਨਾਂ ਨੂੰ ਕਿਹਾ ਵੀ ਤੁਸੀਂ ਜ਼ਰੂਰ ਕਰਨਾ। ਇਹਨਾਂ ਨੇ ਇੱਕ ਦੋ ਵਾਰੀ ਛੱਡੀ ਵੀ ਪੜ੍ਹਾਈ, ਫਿਰ ਵੀ ਇਹਨਾਂ ਨੂੰ ਕਿਹਾ ਕਿ ਮਹਾਂਪੁਰਸ਼ਾਂ ਨੇ ਕਿਹਾ ਵੀ ਉਹਨਾਂ ਦਾ ਵਚਨ ਹੈ। ਸੋ ਇਉਂ ਇਹਨਾਂ ਨੇ ਫਿਰ ਇਹ ਕਿਹਾ ਵੀ ਜੀ ਤੁਹਾਡੇ ਨਾਲ ਜਿਹੜੇ ਸਿੰਘ ਰਹਿੰਦੇ ਨੇ ਅਤੇ ਅੱਗੇ ਨੂੰ ਤੁਸੀਂ ਦੇਖੋ ਵੀ ਇਸੇ ਮਰਿਆਦਾ ਦੇ ਵਿੱਚ ਹੀ ਮੈਂ ਵੀ ਰੱਖਾਂ। ਉਹ ਕਹਿੰਦੇ ਵੀ ਇੰਨੀ ਕਰੜਾਈ ਨਹੀਂ ਕਰਨੀ, ਰਹਿਤ ਵਹਿਤ ਰਖਾਉਣੀ, ਪੜ੍ਹਾਉਣਾ ਵੀ ਹੈਗਾ, ਗੁਰਬਾਣੀ ਵੀ ਕੰਠ ਕਰਨੀ ਹੈ, ਉਹ ਤਾਂ ਹੋਣੀ ਹੀ ਹੋਣੀ ਹੈ, ਸੱਚੇ ਬਾਣੀਆਂ ਜਾਂ ਹੋਰ ਜਿੰਨੀਆਂ ਹੋਰ ਵੀ ਕਰਨੀਆਂ, ਜਿੰਨਾ ਕੋਈ ਨਿਤਨੇਮ ਕਰ ਲਏ ਉਹ ਵੀ ਕਰਨਾ, ਉਹ 'ਚ ਫਰਕ ਨਹੀਂ ਪੈਣ ਦੇਣਾ। ਅਤੇ ਜਿਹੜਾ ਆਪਣੀ ਇੱਛਾ ਨਾਲ ਕਿਸੇ ਨੇ ਬਹੁਤਾ ਉੱਠਣਾ ਹੋਵੇ ਨਹੀਂ, ਤਾਂ ਗੁਰਮਤਿ ਮਰਿਆਦਾ ਅਨੁਸਾਰ ਵੀ ਸਵੇਰੇ ਉੱਠੋ, ਇਸ਼ਨਾਨ ਕਰੋ, ਨਿਤਨੇਮ ਕਰੋ। ਇਸ ਵਾਸਤੇ ਕਿ ਤੁਹਾਨੂੰ ਕਹਿੰਦੇ ਹੈ ਵੀ ਅੱਗੇ ਸਮਾਂ ਐਸਾ ਆਉਣ ਵਾਲਾ ਹੈ ਵੀ ਉਹਦੇ ਵਿੱਚ ਫਿਰ ਬਹੁਤੇ ਨਹੀਂ ਲਾਭ ਲੈ ਸਕਣਗੇ, ਇਸ ਕਰਕੇ ਇੰਨਾ ਤੁਸੀਂ ਕਰਨਾ। ਇਹਨਾਂ ਦੀ ਜਿਹੜੀ ਰਹਿਣੀ ਬਹਿਣੀ ਸੀ ਉਹ ਪਹਿਲਾਂ ਤੋਂ ਹੀ ਬਹੁਤ ਜਪ ਤਪ ਵਾਲੀ ਸੀ, ਕੋਈ ਪਿਛਲਾ ਇਹਨਾਂ ਦਾ ਬ੍ਰਹਮ ਵਿੱਦਿਆ ਦਾ ਸੰਸਕਾਰ ਸਨ ਸੰਤ ਗਿਆਨੀ ਗੁਰਬਖਸ਼ ਸਿੰਘ ਜੀ ਖਾਲਸਾ ਜੀ ਦੇ। ਫਿਰ ਵੀ ਇਹਨਾਂ ਦੇ ਸਮੇਂ ਇਸ ਸਮੇਂ ਦੇ ਵਿੱਚ ਤਾਂ ਇੰਨਾ ਵੀ ਨਹੀਂ ਕੋਈ ਕਰਕੇ ਰਾਜੀ। ਫਿਰ ਵੀ ਜਿਸ ਵੇਲੇ ਮੈਂ ਜਥੇ ਵਿੱਚ ਆਇਆ ਅਤੇ ਇਹਨਾਂ ਨੇ
127 खंड पाठ प्रारंभ किए और इन्हें भी खंड पाठ दे विच कोई रैत तो बिना नहीं सी लग सकता, सुधाई तो बिना नहीं लग सकता, अन्न पानी जिहड़ा लंगर दा बनाउणा उहदे विच सुधाई तो बिना नहीं सी लग सकता, वह भी आप बनाउंदा ते सारे रैत बैत वाले ते नाले कसा हो गई, कसा दे विच फिर नाले कसा, नाले विद्या पढ़ो, नाले खंड पाठ करो, सिंह बहुत सीए, इस करके 12 पाठी हो गए, दो दो घंटे राउ लाओ, राउ लाने कोई औखी नहीं, एक होर अन्न पानी भी आप ही बनाउणा हुंदा जी, इन्हां ने कोई चंगे रहनी बहनी वाले सिंह जड़े जदों इन्हां दी अवस्था भी ऐन भरपूर सी, शरीर भी वाहिगुरू की कृपा नाल बलवान सी, चेहरा मूहरा ऐन पूरे सुंदर सी, रोग दा भी बहुत सी निगाह रखनी, फिर कोई 96 दे 96 कह लो अनेक सिंह जिस वेले फिर इतों एक एक खंड पाठ होना कीते शायद वध कीते ते फिर लैलपुर का प्रोग्राम बन गया, उत्थे जा के उन्होंने 8 महीने इत्थे ते 6 महीने उत्थे वो कथा इउं 1 साल 2 महीने च कीती, नाल ही गुरु प्रताप की कथा वो तो होनी होनी है। इस तरह इन्होंने नाल फिर काफ़ी सिंह सिंह सारे या होर चीज है सारे ने भी बाणी कंठ होर हो गए, फिर ये जिस वेले आए ने संत ज्ञानी गुरबचन सिंह जी खालसा अपने संत बाबे सुंदर सोना कोल, ये 5 नितनेम बाणी दे करदे सी, अखीर तक होर भी करते रहे क्योंकि बहुत तेज पाठ सी, पाठ भी इन्ना ही कंठ वर्गा ही सी, इन्ने इन्हां दा श्री गुरु ग्रंथ साहिब जी दी बाणी दा अभ्यास सी। एक बारी दी गल है, कोई अखंड पाठ में गुप्पा राय रखे हुए ते ए अपनी रौल ला के जाके पै गए ते नींद दे विच ही कोई अद्धी नींद जाओ उहदे विच उस तरह ही बाणी पढ़ी जाण दूजे ने सुने उची उची, वो एक ने सुने वो कहिंदे देखो भी ये की कस तरह उस तरह ही ठीक पढ़ी जाण, जाने इन्ने इन्हां दे बाणी अभ्यास दे नाल मन तन दे विच रची हुई सी, वो कहिंदे उस तरह ही अगे जिवें श्री गुरु ग्रंथ साहिब तो पाठ ही करी जाते हैं, कहिंदे देखो भी इस तरह का इन्हां दा सी। अखीर ते भी हो रही सब चीज़ प्रोग्राम बनते रहे पर कुछ शरीर दे विच उपाधि आने करके रोग आने करके उहा जा नहीं रहा, डाका शाका तां सी पर इन्ना नहीं सी कर सकते, पर फिर भी कथा नहीं छड़ी, इन्हां ने कहा जी तुसीं होर किसे तो कथा करा लो या होर चीज़ है, कहिंदे नहीं होर भी करन तेरा खासा है, कहिंदे चंगा जी इह अगर महापुरशां ने कहा सन ज्ञानी बाबा सुंदर सिंह जी ने अगर तू जे ढिला मठा होएगा तो डंडे ना करा लेंगे, इस करके वो कहिंदे भी सातों रहा नहीं जाता, चाहे बीमार होइए चाहे किवें होइए कसा करनी ही करनी है, वो इन्हां दा होर नहीं तो कई महात्मा बड़े हो के या महान संत बन के ते वो अपने पहला अंग्रेजों का बोलबाला सी, जो इन्हां दा फिर राजसाज हो गया, सिंघां दा भी चले गया, सब शस्त्र वस्त्र खोले कोई नहीं सी रखता,
कोई गात्रे या कृपान नहीं सी रख सकता, कोई चाकू भी नहीं सी रख सकता। फिर इस करके उदों इन्ना फिर बल कट गया खालसे का, तो बिच फिर छोटी कहने भी हम तो रख नहीं सकते, चलो छोटी कृपान ही रख लिया करो। वो फिर कोई सिर च जा नियंग सिंह, कोई गल च छोटी जी पा लैनी जाए, इतने उत्ते शीश से सजा लैनी छोटी जी, यानी रखनी हैगी। फिर हौले हौले जिस वेले आजाद हुई है यह मोर्चे लगे ने, तो फिर यह अपने गात्री कुरबान शुरू हो गई। बहुत कुरबानिया के नाल इं इन रैड दैड एन होर जड़ी गुरसिखी की रहनी है कि किसी का जूठा नहीं खाना, कोई रहनी बहनी या होर सारिया, वो फिर पूरा जो माड़ा जहा भी फर्क इन्हों पता लग जाए भी कि इधर जो होर हो गया, तो उस वेले पंजा सिंह बुला के कहना जेडे पंज प्यारा जी पहले आप लगते रहे हैं अमृत संचार दे विच, ते क्योंकि मैं ही विच लगता रहे उदों नाल लगते रहे। फिर जिस वेले ज्यादा शरीर नहीं योग रहा तो फिर दूसरे करते रहे, पर फिर भी ये माड़ा जहा भी कोई इधर हो तो कहना भी लो भी सतवा है, नहीं तो कोई वड्डा महात्मा जो होर बड़े कदे तो सुनिया भी इस तरह वो करते हैं, या जेडे उन्होंने कोल रहन वाले हो कि मेरे तो आ गलती भुल हो गई मैं सुधाई कर दो, दबी जाते हैं कि संता तो कदे गलती होंगी नहीं है। वो संत कहते पंजा प्यार भी लगते हैं, अगर संत तो होंगी नहीं है। सो मतलब इन्हों का रहनी बहनी च अमृत छक के हरेक चीज दूसर रखना, कहना सुनना, फिर दूसर भी जे इस तरह की होर दी कोई गल हो गई। सो इं शरीर करके भी त्यार प्रत्यार रहना, तो फिर महापुरुषों ने कहा भी तू अगे पढ़ा आया हूं, भी तू इं करे कर भी एक नेतनेम तो आप कर लिया कर, एक सुन लिया कर किसी तो सिंह तो सच्चे बाणिया का, तो इं हो गए भी नाले उन्होंने बाणी शुद्ध हो जाती है सिंह की, तेरा अपना इं इन तो मैं सुनिया भी तो करते भी वेख्या, ये नहीं क्योंकि लैलपुर जिस वेले सी तो अपने गुरबख्श हुंदा सी इधर ला चंगा गुरमुख सिंह सी, तो उहदे कोल इन्हां ने बाणी सुननी कि पंज बाणियां सुन लैणियां रह रस पुण लैणी बस पंजाब। तो एक कहिंदे जी आप फिर कहिंदे एक नितनेम असीं सवेरे ही कर लैंदे आ, फिर जड़े इन्होंने हुण देखिया भी इनिया बाणिया इन्होंने सुनी जाओ सुनी जाओ सुनी जाओ वधदियां वधदियां इनिया वध गई भी बहुत ही वध गई, बिच वो इं वध गई कि जिस वेले ये होया एक अपने कर्म सुनदा सी वो सेवा च रहा, वो इवें सी कुछ मौजी लोग ही से, उन्हें कहना जी मैं आखिर होर सुना दें बाणी, संतों ने कहना चल पे पे रहना, कि कहने वर्जिश नहीं सच हुई ता करके शरीर दे विच इस तरह पिया, मौज पै रहे अपने नन दे विच जा होर ते सुनी जानी, वह कहने आ भी सुना दें ये भी सुना दे, फिर सुना सुना आ गए ये सुना लग पाया, फिर संत करतार सोनी ये सेवा दे विच भगत जी होए ने उन्होंने भेज दिते तू पढ़िया लिखिया अगे पढ़ ला,
ਤੇ ਉਹ ਉਹਦੇ ਇੰਨੀ ਸੀ ਉਹ ਯਾਦ ਕਰ ਲਿਆ। ਫਿਰ ਇਹਨਾਂ ਨੇ ਜੀ ਆਪਣੇ ਸੁਖਨੀ ਸਾਹਿਬ ਵੀ, ਆਸ਼ਾ ਦੀ ਵਾਰ ਵੀ, ਫਿਰ ਸਵੱਈਏ ਵੀ ਕਰ ਲਓ, ਹੋਰ ਵੀ ਕਰ ਲਓ ਬਾਣੀਆਂ, ਦੋ ਤਿੰਨ ਘੰਟੇ ਲੱਗ ਜਾਂਦੇ ਨੇ ਇਹੋ ਇਹਨਾਂ ਦੀਆਂ ਬਾਣੀਆਂ ਵਧੀਆ। ਹੌਲੀ ਹੌਲੀ ਅਤੇ ਫਿਰ ਨਹੀਂ ਇਸ ਚੀਜ਼ ਦੇ ਅਤੇ ਜਿਹੜੀ ਕਿਰਿਆ ਉਹਦੇ 'ਚ ਨਹੀਂ ਫਰਕ ਪਿਆ। ਠੀਕ ਹੈ, ਸਰੀਰ ਭਾਵਾਂ ਕਿੰਨਾ ਹੀ ਹੋ ਗਿਆ, ਉਹੋ ਜਿਹੀ ਕੰਮ ਕਰਨ ਯੋਗਾ ਨਹੀਂ ਰਿਹਾ। ਇੱਕ ਕਸਾ ਅਤੇ ਇੱਕ ਕਿਰਿਆ ਨਾਉਣ ਧੋਣ ਦੀ ਭਾਵਾਂ। ਡਾਕਟਰ ਵੀ ਕਹਿੰਦੇ ਰਹੇ ਵੀ ਨਹੀਂ ਜੀ ਤੁਹਾਡਾ ਸਰੀਰ ਹੁਣ ਤੁਸੀਂ ਇੰਨੇ ਨਾ ਨਹਾਇਆ ਕਰੋ, ਇੱਕ ਨਹਾਉਣਾ ਨਹੀਂ ਛੱਡਿਆ, ਕਿਰਿਆ ਨਹੀਂ ਛੱਡੀ। ਅਤੇ ਇਹ ਨਹੀਂ, ਇੱਕ ਰਹਿਣੀ ਪੈਣੀ ਇਸ ਤਰ੍ਹਾਂ ਦੀ ਨਹੀਂ ਜੀ, ਜਾਂ ਹੋਰ ਇਹ ਚੀਜ਼ ਅਖੀਰ ਤੱਕ ਰਹੇ। ਜੇ ਕੋਈ ਫਰਕ ਆਏ ਜਦੋਂ ਇਹਨਾਂ ਦਾ ਸਰੀਰ ਅਖੀਰ 'ਤੇ ਨਹੀਂ ਸੀ ਜਾਪ ਵਿੱਚ ਹੀ, ਉਹ ਫਿਰ ਜਿਹੜੇ ਅੱਗੇ ਇਹਨਾਂ ਨੇ ਅੱਗੇ ਕਿਹਾ ਵੀ ਤੁਸੀਂ ਨਿਗਰਾਨੀ ਰੱਖਿਆ ਕਰੋ, ਉਹਨਾਂ ਵੇਲੇ ਤੁਹਾਡੇ ਵਾਲੇ ਫਰਕ ਆਪੋ ਵਿੱਚ ਹੀ ਪਏ। ਰਹੋ ਇਸ ਗੱਲ ਦੀ, ਤਾਂ ਨਹੀਂ ਤਾਂ ਇਹਨਾਂ ਨੇ ਤਾਂ ਆਪਣੀ ਇਸੇ ਤਰ੍ਹਾਂ ਹੀ ਨਿਭਾ ਦਿੱਤੀ। ਅਤੇ ਪਹਿਲੀ ਜਿਹੜੀ ਕਥਾ ਸੀ ਉਹ ਇੱਥੇ ਕੀਤੀ ਵਪਾਰ ਆਏ, ਉਹ ਕਥਾ ਕਰਕੇ ਦੂਜੀ ਕਥਾ ਇਹਨਾਂ ਨੇ ਕੀਤੀ ਮਹਿਤੇ। ਮਹਿਤੇ ਵਾਲਾ ਸੀ ਉਹ ਨਾਪ ਲਿਆ, ਉਹ ਲੈ ਗਿਆ ਇਹਨਾਂ ਨੂੰ, ਕਾਫੀ ਉਹ ਜਗੀਰਦਾਰ ਸੀ, ਉੱਥੇ ਹੀ ਕੀਤੀ। ਉੱਥੋਂ ਫਿਰ ਇਹਨਾਂ ਨੇ ਫਿਰ ਲੈਣ ਦੇ ਸੰਤ ਜੈਬ ਸੁਣੀਏ ਕਹਿੰਦੇ ਵੀ ਤੁਸੀਂ ਆਇਆ ਕਰੋ, ਸਾਰੇ ਇਕੱਠੇ ਹੋਇਆ ਕਰੋ, ਅਤੇ ਫਿਰ ਉੱਥੇ ਹੀ ਦੇਖ ਲਓ ਵੀ ਅਖੀਰਲੀ ਕਥਾ ਵੀ ਉੱਥੇ ਹੀ ਜਾ ਕੇ ਸਰੀਰ ਛੱਡਿਆ। ਮੈਂ ਤੇ ਹੀ ਉਹ ਤਾਂ ਚੜ੍ਹਾਈ ਕਰ ਗਿਆ ਸੀ, ਪਰ ਦਲੀਪ ਸਿੰਘ ਉਹਦਾ ਨਾਂ ਸੀ, ਕੀ ਸੀ ਯਾਦ ਨਹੀਂ ਮੈਨੂੰ। ਸੋ ਇਸ ਤਰ੍ਹਾਂ ਇਹਨਾਂ ਨੇ ਆਪਣਾ ਜੀਵਨ ਜਿਹੜਾ ਬਤੀਤ ਕਰਦੇ ਹੋਏ ਹਾਂ। ਅਤੇ ਇੱਥੇ ਦੀ ਜਿਹੜੀ ਸੇਵਾ ਸੰਭਾਲ ਸੀ ਇਹ ਬਾਬੇ ਹਜ਼ਾਨ ਸਿੰਘ ਜੀ ਜਦੋਂ ਬਹੁਤ ਬਿਰਧ ਹੋ ਗਏ, ਪਹਿਲਾਂ ਵੀ ਇਹ ਸੰਤ ਬਾਬਾ ਇੰਦਰ ਸਿੰਘ ਜੀ ਇਹਨਾਂ ਦੀ ਸੇਵਾ 'ਚ ਰਹੇ ਆ ਸਾਰੀ ਉਮਰ। ਆਪ ਖੇਤੀ ਵੀ ਕਰਨੀ, ਹੋਰਨਾਂ ਨੂੰ ਵੀ ਪੜ੍ਹਾਉਣਾ, ਅਤੇ ਇਹ ਸਾਰਾ ਕੁਝ ਕਰਦੇ ਹੋਏ ਅਤੇ ਇਹਨਾਂ ਨੇ ਫਿਰ ਜਿਸ ਵੇਲੇ ਬਾਬੇ ਵੀ ਚੜ੍ਹਾਈ ਕਰ ਗਏ, ਸੰਤ ਤਾਂ ਬਾਹਰ ਜੱਥਾ ਫੇਰਦੇ ਸੀ ਅਤੇ ਇੱਥੇ ਹੀ ਆਉਂਦੇ ਸੀ, ਸਿਰਫ ਬਾਬਿਆਂ ਦੇ ਜੋੜ ਮੇਲੇ 'ਤੇ ਆਉਂਦੇ ਸੀ। ਅਤੇ ਇੱਥੇ ਦੇ ਨਗਰ ਨਿਵਾਸੀਆਂ ਨੇ ਦੋਹਾਂ ਨੇ ਕਿਹਾ ਵੀ ਮਹਾਰਾਜ ਤੁਸੀਂ ਪਿੰਡਰਾਂ ਵਾਲੇ ਹੋ ਕੇ ਇੱਥੇ ਤਾਂ ਕੋਈ ਕਥਾ ਵਾਰਤਾ ਜਾਂ ਬਹੁਤਾ ਚਿਰ ਸੁਣਾਉਂਦੇ ਕਰਦੇ ਨੇ। ਸੰਤ ਕਹਿੰਦੇ ਵੀ ਜੇ ਤੁਹਾਡਾ ਖਿਆਲ ਹੈ ਵੀ ਥੋੜ੍ਹਾ ਸਮਾਂ ਦੇ ਸਕਦੇ ਹਾਂ, ਬਾਬਿਆਂ ਦਾ ਜੋੜ ਮੇਲਾ ਆਉਂਦੇ ਹੀ ਹੈ। ਮੈਂ ਸੰਤ ਬਾਬੇ ਇੰਦਰ ਸਿੰਘ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਕਿਵੇਂ ਕਰਦੇ ਹੁੰਦੇ ਸੀ ਜੋੜ ਮੇਲਾ? ਅਗੇ ਅਸੀਂ ਜੋੜ ਮੇਲਾ ਕੀ ਕਰਨਾ, ਸਹਿਜ ਪਾਠ ਰੱਖ ਲੈਣਾ, ਕੋਈ ਆ ਜਾਏ ਭੋਗ ਪਾ ਦੇਣਾ, ਨਹੀਂ ਤਾਂ ਇਹ ਫਿਰ ਵੱਧਦਾ ਵੱਧਦਾ ਫਿਰ ਦੇਖ ਲਓ ਇਸ ਤਰ੍ਹਾਂ ਇਸ ਰੂਪ ਦੇ ਵਿੱਚ ਹੋ ਗਿਆ। ਇਹ ਜਿਸ ਵੇਲੇ ਇੱਥੇ ਵੀ ਕੁਛ ਮਾਇਆ ਰੌਲਾ ਪਾਉਂਦੀ ਹੈ ਨਾ, ਕਲਯੁਗ ਹੀ ਰੌਲਾ ਪਾਉਂਦਾ ਹੈ, ਕੁਛ ਰੌਲਾ ਪਿਆ ਲੈ ਜੀ ਇਹਨਾਂ ਨੇ ਸੰਤਾਂ ਨੇ ਤਾਂ ਜੀ ਇਹ ਬਾਬਿਆਂ ਨੇ ਇੱਥੇ ਕੋਠੀ ਬਣਾ ਲਈ ਹੈ ਆਪਣੇ ਘਰ ਦੇ ਵਿੱਚ, ਇਹ ਗੁਰਦੁਆਰਾ ਨਹੀਂ ਹੈ, ਐਸਾ ਐਸਾ ਜੇ ਝਗੜਾ ਹੋਇਆ। ਫਿਰ ਕਹਿੰਦੇ ਜੀ ਤਾਂ ਗੁਰਦਾ ਬਣਾਇਆ ਕੋਈ ਆਵੇ ਜਾਂ ਹੋਰ ਚੀਜ਼ ਹੈ, ਲਾਹੌਰ ਤੱਕ ਗਿਆ ਉੱਥੇ ਕੋਈ ਉਹਨਾਂ ਨੇ ਕਿਹਾ ਵੀ ਠੀਕ ਹੈ ਗੁਰਦੁਆਰਾ ਆਵੇ ਨਾ ਆਵੇ ਕੋਈ ਨਿਸ਼ਾਨ ਸਾਹਿਬ, ਕਿਉਂਕਿ ਉਸ ਵੇਲੇ ਰੌਲਾ ਗੌਲਾ ਸੀ ਲੋਕਾਂ ਦੇ ਵਿੱਚ ਵੀ ਗੁਰਦੁਆਰੇ ਕਮੇਟੀ ਸਾਂਭੇ ਸਾਰੇ ਜਾਂ ਪਿੰਡ ਦੀਆਂ ਜਾਂ ਹੋ ਇਹਨਾਂ ਦੇ। ਫਿਰ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਵਿਚਾਰ ਹੋਣੀ ਕਰਕੇ ਅੱਗੇ ਘੱਟ ਘੁੱਟ ਆਉਂਦੇ ਸੀ ਇਹਨਾਂ ਦੀ ਵੀ, ਵੀ ਲੋਕਾਂ ਦੀ ਨਫ਼ਰਤ ਹੈ ਵੀ ਇਹਨਾਂ ਨੇ ਆਪਣਾ ਬਣਾ ਲਿਆ ਖਬਰੇ, ਇਹਨਾਂ ਨੇ ਕਿਹਾ ਵੀ ਛੱਡ ਦੇਈਏ
ਛੱਡ ਦੇਈਏ ਅਤੇ ਕਿਹਨੂੰ ਸੌਂਪੀਏ ਇਹ? ਅਤੇ ਸੰਤਾਂ ਦਾ ਇਹ ਸੰਤ ਬਾਬੇ ਇੰਦਰ ਸਿੰਘਾਂ ਤੋਂ ਮੈਂ ਸੁਣਿਆ, ਉਹ ਕਹਿੰਦੇ ਕਿਸੇ ਯੋਗ ਨੂੰ ਸੰਭਾਲੀ, ਵੀ ਮੈਂ ਯੋਗ ਇਹਨਾਂ ਨੂੰ ਸਮਝਿਆ, ਇਹ ਤਾਂ ਸੰਭਾਲਦੇ ਨਹੀਂ ਸੀ। ਇਹ ਕਹਿੰਦੇ ਅਸੀਂ ਨਹੀਂ ਕਿਸੇ ਦੇ ਚੇਲੇ ਚੂਲੇ ਬਣਨਾ ਜਾਂ ਪੱਗਾਂ ਲੈਣੀਆਂ ਜਾਂ ਹੋਰ ਚੀਜ਼ ਦਾ ਸੇਵਾ। ਚਲੋ ਜੀ, ਇਹਨਾਂ ਨੇ ਸੰਤ ਬਾਬੇ ਜੈਲ ਸੋਹਣਾ ਨੇ, ਸੰਤ ਬਾਬਾ ਗੁਰਦਿਆਲ ਸੋਹਣਾ ਨੇ ਸਾਰਿਆਂ ਨੂੰ ਕਿਹਾ, ਤੂੰ ਮਾੜੀ ਮੋਟੀ ਤਾਂ ਕਰ ਲਾ ਲੋਕਾਂ ਦੇ ਵਿੱਚ ਤਾਂ ਪੱਕ ਜਾ ਹੋਰ ਚੀਜ਼, ਕਿਉਂਕਿ ਮੈਂ ਵੀ ਇੱਥੇ ਦੀ ਨਹੀਂ ਸੀ ਜ਼ਿੰਮੇਵਾਰੀ ਲੈਂਦਾ। ਜੇ ਸੰਤ ਜੈਬ ਸੁਣ ਕਹਿਣ ਲੱਗੇ, ਅਸੀਂ ਤਾਂ ਆ ਕੇ ਉਹਨਾਂ ਨੂੰ ਪੱਗ ਬਣਾ ਦਿੱਤੀ ਸੀ, ਤਾਂ ਤੂੰ ਕਿਉਂ ਨਹੀਂ ਬਣਦਾ? ਮੈਂ ਵੀ ਚੰਗਾ, ਇਹਨਾਂ ਹੁਣ ਮਹਾਂਪੁਰਸ਼ ਹੈਗੇ ਆ, ਜੇ ਕੋਈ ਇਹੋ ਜਿਹੀ ਗੱਲ ਕਹੀ ਤਾਂ ਕਿਤੇ ਹੋਰ ਪਾਸੇ ਇਹਨੂੰ ਨਾ ਹੋ ਜਾਏ ਕੰਮ। ਸੋ ਇਹਨਾਂ ਨੇ ਫਿਰ ਇਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਲਿਖਤ ਲੁਖਤ ਕੋਈ ਨਹੀਂ ਹੋਈ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਇੱਥੇ ਵੀ ਆ ਰੌਲਾ ਗੋਲਾ ਹੈਗਾ ਸਾਡਾ, ਦੋ ਹਿੱਸਿਆਂ ਦੇ ਵਿੱਚ ਹੋ ਗਏ ਹੈ, ਭਿੰਡਰਾਂ ਦਾ ਤਾਂ ਨਾਂ ਹੀ ਵੱਡਾ ਹੈ ਕਿ ਜਿਹੜਾ ਉੱਥੇ ਖਬਰੇ ਹੋ ਜਾਏ ਆਪੇ ਹੀ ਬ੍ਰਹਮ ਬਣ ਜਾਂਦਾ ਹੈ, ਜਾਂ ਭਿੰਡਰਾਂ ਦੀ ਧਰਤੀ 'ਤੇ। ਕਿਉਂਕਿ ਜਿਸ ਤਰ੍ਹਾਂ ਹੁਣ ਤੱਕ ਵੀ ਕੋਸ਼ਿਸ਼ ਹੁੰਦੀ ਰਹੀ ਹੈ ਦੂਸਰੇ ਪਾਸਿਆਂ ਦੀ, ਭਿੰਡਰ ਸਾਡੇ ਕੋਲ, ਭਿੰਡਰ ਸਾਡੇ ਕੋਲ ਹੋਣ, ਸਾਡੇ ਕੋਲ ਹੋਣ। ਅਤੇ ਇਹ ਫਿਰ ਇਹਨਾਂ ਨੇ ਦੇ ਕੇ ਇਹ ਚਲੇ ਗਏ ਬੱਧਣੀ ਉੱਥੇ, ਅਤੇ ਲੋਕ ਨਹੀਂ ਸੀ ਆਉਂਦੇ ਹੁੰਦੇ ਇੱਥੇ ਮੇਰੇ ਹੁੰਦਿਆਂ ਵੀ, ਜਿੰਨੇ ਹੁਣ ਤੁਸੀਂ ਦਰਸ਼ਨ ਦੇ ਰਹੇ ਹੋ ਨਾ ਭਿੰਡਰਾਂ ਵਾਲੇ ਮਾਈ ਭਾਈ, ਇਹਦਾ ਵਾਹਿਗੁਰੂ ਦੀ ਕਿਰਪਾ ਆ, ਨਹੀਂ ਇੱਥੇ ਨਹੀਂ ਸੀ ਆਉਂਦੇ। ਐਵੇਂ ਕੋਈ ਕੋਈ ਆਉਂਦਾ ਸੀ ਜੇ ਸੰਤਾਂ ਦੀ ਵੀ ਕਥਾ ਸੁਣਨੀ, ਪਰ ਸੰਤਾਂ ਨਾਲ ਆਪਣੇ ਹੀ 100 ਦੇ ਕਰੀਬ ਹੁੰਦੇ ਸੀ, ਉਹ ਗੁਰਦੁਆਰਾ ਤਾਂ ਉਹਦੇ ਨਾਲ ਹੀ ਭਰ ਜਾਣਾ, ਕੋਈ ਲੋੜ ਹੀ ਨਹੀਂ ਸੀ ਰੱਖਦੇ। ਇਹ ਤਾਂ ਹੌਲੀ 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 ਫੇਰ ਇਹ ਹੋਏ, ਸੰਤਾਂ 'ਤੇ ਕੋਈ ਸ਼ਰਧਾ ਨਹੀਂ ਸੀ ਰਹੀ, ਸੰਤ ਇੰਦਰ ਸੁਣਾ 'ਤੇ, ਅਤੇ ਇਹਨਾਂ 'ਤੇ ਵੀ ਘੱਟ ਹੀ ਸ਼ਰਧਾ ਸੀ। ਅਤੇ ਭਾਵਾਂ ਕਿੰਨੇ ਹੀ ਬਾਹਰ ਇਕੱਠ ਵੱਠ ਹੁੰਦੇ ਸੀ, ਸੁਣਦੇ ਸੀ, ਇਹ ਤਾਂ ਫਿਰ ਹੌਲੀ ਹੌਲੀ ਹੁੰਦਿਆਂ ਹੁੰਦਿਆਂ ਮੇਰੇ ਵੇਲੇ ਜਾਂ ਫਿਰ ਕੁਛ ਸੰਤਾਂ ਦੇ ਜੋੜ ਮੇਲੇ 'ਤੇ ਤਾਂ ਹੋ ਜਾਂਦੀ ਸੀ, ਪਿੱਛੋਂ ਕੋਈ ਨਹੀਂ ਸੀ ਕਥਾ ਸੁਣਨਾ ਆਉਂਦਾ ਉਹਨਾਂ ਦੀ, ਕੋਈ ਕੋਈ ਹੋਊਗਾ। ਇਹ ਤਾਂ ਫਿਰ ਮੇਰੇ ਵੇਲੇ ਹੁੰਦਿਆਂ ਹੋਇਆਂ ਇਹਨਾਂ ਨੇ ਕਿਹਾ ਵੀ ਜੀ ਇਸ ਤਰ੍ਹਾਂ ਹੋਵੇ, ਅਤੇ ਮੈਂ ਵੀ ਚੰਗਾ ਤੁਸੀਂ ਜਦੋਂ ਆਉਂਦੇ ਹਾਂ ਅਤੇ ਦੋਹਾਂ ਪਿੰਡਾਂ ਦਾ ਕੋਈ ਰੱਖ ਲਓ ਥਾਂ, ਜਿੱਥੇ ਸੁਖਾਲੇ ਪਹੁੰਚਿਆ ਕਰਨ, ਮਾਈ ਪਾਈ ਗਈ ਉੱਥੇ ਥੋੜ੍ਹਾ ਦੂਰ ਹੈ, ਤਾਂ ਕਰਕੇ ਆ ਸਮਾਧੀ ਉਦੋਂ ਬਹੁਤ ਜੰਗਲ ਜਿਹਾ ਹੀ ਸੀ ਪਿਆ, ਇਹ ਦਰਖਤ ਦਰੁਖਤ ਬਹੁਤ ਹੁੰਦੇ ਸੀ, ਮਾੜਾ ਜਿਹਾ ਕੋਈ ਨਲਕਾ ਹੋਊਗਾ ਜੇ ਨਹੀਂ ਤਾਂ ਬਸ, ਅਤੇ ਅਮਲੀ ਸ਼ਮਲੀ ਵੀ ਰਹਿੰਦੇ ਸੀ, ਮੈਂ ਤਾਂ ਉਹਦਾ ਨਾਂ ਹੀ ਅਮਲਗੜ੍ਹ ਰੱਖ ਲਿਆ, ਹੁਣ ਤੱਕ ਰਹਿੰਦੇ ਰਹੇ। ਇਉਂ ਫਿਰ ਲੋਕ ਆਉਣ ਲੱਗ ਪਏ ਜ਼ਿਆਦਾ ਜਾਂ ਹੋਰ ਚੀਜ਼, ਚਲੋ ਮਹਾਰਾਜ ਦੇ ਜਿਸ ਤਰ੍ਹਾਂ ਹੁਕਮ ਜਾ ਇਸ ਤਰ੍ਹਾਂ ਹੁੰਦਾ ਹੈ। ਅਤੇ ਇਹ ਇਹਨਾਂ ਨੇ ਫਿਰ ਦੇਖ ਲਓ ਕੋਈ ਅਖੀਰ ਤੱਕ ਨਿਭਾ ਦਿੱਤੀ, ਇਹ ਛੋੜੇ ਜੇ ਨਿਸ਼ਾਰ ਨਾਲ ਅਤੇ ਸਿੰਘਾਂ ਨੂੰ ਬਹੁਤ ਸਿੰਘ ਸਜੇ, ਅੰਮ੍ਰਿਤ ਛਕਾਇਆ, ਹਰੇਕ ਚੀਜ਼ ਕੀਤੀ। ਅਤੇ ਇਹਨਾਂ ਦੇ ਜਿਹੜਾ ਸਹਿਜ ਪਾਠ ਰੱਖਿਆ ਸੀ, ਕਿਉਂਕਿ ਫਿਰ ਅਖੰਡ ਪਾਠੀ ਇੱਥੇ ਦੇ ਅਖੰਡ ਪਾਠੀ, ਮੈਂ ਕਿਹਾ ਤੁਸੀਂ ਐਡੇ ਮਹਾਂਪੁਰਸ਼ ਹੋਏ ਜਪੀ ਤਪੀ, ਅਤੇ ਉਹਨਾਂ ਦੇ ਅੱਗੇ ਪਾਠ ਨਹੀਂ ਸੀ ਕੋਈ ਕਰ ਸਕਦਾ, ਸਾਧੂ ਸੀ ਪਹਿਲਾਂ ਇਹ, ਇਹ ਤਾਂ ਪਿੰਡਾਂ ਵਾਲਾ ਨਹੀਂ ਲਿਆਂਦੇ, ਉੱਥੇ ਕੋਈ ਬਿਮਾਰੀ ਬਿਮੂਰੀ ਪੈ ਗਏ ਸੀ ਜੀ, ਘਰ ਉੱਜੜ ਗਏ ਅਤੇ ਵਸਦਾਰ ਕੋਈ ਨਹੀਂ, ਤੇ ਇਹ ਕਹਿੰਦੇ ਨਹੀਂ, ਅਤੇ ਤਾਂ ਇਹ ਆਏ ਸੀ। ਅਤੇ ਬੜੇ ਵਿਦਵਾਨ ਵੀ ਸੀ, ਚਾਰ ਸਾਗਰ ਹੋਰ ਸਾਰੇ ਲਿਖੀ ਕੇਸ਼ ਰਹਿੰਦੇ ਸੀ। ਮੈਂ ਕਿਹਾ ਉੱਥੇ ਰਹਿੰਦੇ ਅਤੇ ਇੱਥੇ ਦੀ ਮਰਿਆਦਾ ਕੀ ਹੈ? ਸੰਤ ਵੱਡਿਆਂ ਵੇਲੇ ਵੀ ਰਹੀ, ਸੰਤ ਗਿਆਨੀ ਗੁਰਬਚਨ ਸੁਣਨ ਵੇਲੇ ਵੀ ਰਹੀ, ਕਿ ਦੂਜਾ ਪਾਠੀ ਨਾ ਲੱਗੇ ਰਹਿਤ ਪੈਤ ਤੋਂ ਬਿਨਾਂ, ਬਾਣੀ ਨਿਤਨੇਮ ਤੋਂ ਬਿਨਾਂ। ਮੈਂ ਕਿਹਾ ਤੁਸੀਂ ਇੱਥੇ ਛੱਡੋ ਪਾਠ ਛੱਡੋ, ਸਾਨੂੰ ਕੀ ਲੋੜ ਹੈ? ਮਾਇਆ ਦੀ ਲੋੜ ਹੈ, ਇੱਥੇ ਹੋਰ ਵੀ ਲੋੜ ਹੈ, ਸਰੀ ਜਾਂਦਾ ਸਾਰੀ ਚੀਜ਼ ਹੈ, ਤਾਂ ਕਰਕੇ ਫਿਰ ਬੰਦ ਹੋ ਗਿਆ। 2 ਸਾਲ ਇੱਥੇ ਦੋਹਾਂ ਪਿੰਡਾਂ ਦੇ ਮੇਰੇ ਕੋਲ ਆਉਂਦੇ ਰਹੇ, ਪਾਠ ਸ਼ੁਰੂ ਹੋਵੇ
मैं पाठ आओ करो मर्यादा अनुसार, रैत भी ठीक होवे, बाणी का नितनेम ही होवे, गृहस्थी जड़े ने उन्होंने घरवालियां भी नहीं अनपढ़ इनिया माला कर। फिर जरा इस पाठी ने पूछो कहने जी साढ़े तो जाप साहब नहीं कंठ है जी, साढ़ा तो इन्ना नहीं है नितनेम या बंद हो गए। हूँ देखो भी की या हो गए, इतने सिंह भी होर घट हो गया या होर चीज़ ने, इस तरह के विचार चलते रहे। तो इस करके सहज पाठ इतने हूँ ना पाठ जो तो पाठ करता रहे तो हो ही जाता है, नहीं तो पाठ भी 10-12 साल हो जाए ना ही करे सारा तो वो भी छोड़ा हो जाता है। इस करके इतने के जोड़े अखंड पाठी से वो भी वो सहज पाठ भी मसा रह गया उन्हों का। हाँ किसी ने शौक हो गए जिमें साधु से वो नहीं हटिया, वो निगाह भी कट गई पर परमेश्वर वालों भी कहना मैं तो करना ही करना है। वो हैगा हूँ एक हो रहा है भी वो भी मैं तू भव अखंड पाठी है इतने आ गए तो अखंड पाठी भी सहज पाठी मसा रह जाते हैं, हूँ आता नहीं कोई। सो ये जड़ा मैं तो चाहना भी एडी टकसाल हो गए तो वो फिर कहते जी इत जे दूसरे पासे दे कहते एडी टकसाल हो इतने कसा ना हो, कसा करने वाले बनता जाओ क्यों ही शब्द कंठ करके या माड़ा मोटा इधर करके तो जीवन भी कुछ नहीं तो उवें नहीं। असं जी मुखी हाँ टकसाल दे, मैं मुखी हाँ मैं पग मिली है कुछ भी नहीं, देख लो किधर नू गई है। हम ये जपी तपी जोड़ा जपी तपी हो मैं सुनिया विचार ना देखा भी है जोड़ा जपी तपी एक थान जप करे वो दूजी पीढ़ी अखीर तीजी जे जप तप छड़न के कख नहीं रहा वो स्थान। या होर चीजें कर लो उसे छोटा प्रसिद्ध हो जाऊगा। ये जो सहज पाठ क्या सी उस वेले आया वाक मैं भी कट रखियो तो वो छोड़े समय वास्ते विचार कर लीए। महाराज कृपा करन ठीक है, जिन्ना कोई महाराज किसी माई भाई न बल बख्शता है अमृत छक के इनान करके अभ्यास करता है, कोई 2.5 घंटे करता है मूल मंत्र का, कोई जितने फिर करता है, कोई 4 घंटे करता है, कोई 8 घंटे करता है, कोई लगे ही रहते हैं उन्होंने तो रहत बैच उन्होंने गुरसिखा की हर तूड़ दे हम पापी पी गट पाए। ये गुरु रामदास साहिब जी ने सानू सिख्या दी इस तरह संगत दे विच रहना उपदेशन को माना। सो ये माया का सब प्रभाव है इतना जो कुछ अजकल कल युग दे विच जा अस्थाना ते देखो जी उत्थे ऐ हो गया जी उत्थे ऐ हो गया। महाराज कृपा करन ऐसे भी कोई कसर नहीं रहती है इन्ना संकोच होने करके। अच्छा चौं दिनों की गल है इतने एक जीप से आ गए कोई मैं तो देखे नहीं हो क्योंकि मैं तो सोना अंदरों इन्नी युग आई है तो अपने दर्शन करके मुड़ जाना है। हूँ सुन सुना लेगा भी इधर आ गया हो इतने आ गए 3-4 दिन दोपहर का वक्त सी तो उन्होंने नाल कुछ बंदे भी सीगे ते उन्होंने जोड़े नहीं खोले ते आ जड़ा रस्ता आंदा धुप सी जोड़े सने इतने आ गए बरांडे च उन्हों को कुकू कोले दियां बोतलां सियां प्यालियां भी सियां वो शख्सगार दे बाहर सुट दित्तियां। एक सिंह सी है तो नरोआ एक दो नूं तां नहीं समझदा
ਪਰ ਉਹ ਜ਼ਿਆਦਾ ਸੀ ਉਹ ਕਹਿੰਦੇ ਅਸੀਂ ਤਾਂ ਇਉਂ ਹੀ ਕਰਾਂਗੇ ਇੱਥੇ ਕੀ ਹੋ ਗਿਆ ਛੋਟੇ ਲੈਂਦੇ ਚਾਹ ਪੀ ਗਈ ਹੈ ਹੁਣ ਕਿਹਾ ਵੀ ਠੀਕ ਹੈ ਮੈਂ ਜੇ ਔਖਾ ਸੌਖਾ ਹੋਇਆ ਮੇਰੇ ਗਲ ਪੈਣਗੇ ਉਹ ਹਰਦਿਆਲ ਸਿੰਘ ਨੂੰ ਲਿਆਂਦਾ ਅਤੇ ਇਹ ਫੌਜੀ ਜਵਾਨ ਸੀ ਜਾਂ ਉਹਨਾਂ ਨੇ ਕਿਹਾ ਵੀ ਤੂੰ ਤੁਸੀਂ ਕਿਉਂ ਇਸ ਤਰ੍ਹਾਂ ਜਾਂ ਹੋ ਇਹ ਜਾਣਦਾ ਸੀ ਉਹ ਚੁਗਾਵੇਂ ਦਾ ਗ੍ਰੰਥੀ ਸੀ ਉਹਦੇ ਨਾਲ ਆਏ ਸੀ ਉਹ ਕਹਿੰਦਾ ਮੈਂ ਮਹਿਤੇ ਤੋਂ ਆਇਆ ਮਹਿਤੇ ਤੋਂ ਪੜ੍ਹ ਕੇ ਆਇਆ ਜਾਂ ਉਹ ਮੈਂ ਤੁਸੀਂ ਮਹਿਤੇ ਦਾ ਵੀ ਫਿਰ ਵੀ ਟਕਸਾਲ ਕੁਛ ਨਾ ਕੁਛ ਤਾਂ ਉਹ ਜਿੱਥੇ ਕਿੱਥੇ ਹੈਗੇ ਹੀ ਹੈ ਇੰਨਾ ਤਾਂ ਨਾ ਨਾਮ ਬਦਨਾਮ ਕਰਿਆ ਕਰੋ ਬਾਹਰ ਆ ਕੇ ਵੀ ਹਾਂ ਉੱਥੇ ਹੈ ਹਾਂ ਉੱਥੇ ਹੀ ਫਿਰ ਇਹੋ ਜਿਹਾ ਹੁੰਦਾ ਚਲੋ ਜੀ ਹੁਣ ਜਾ ਕੇ ਦੱਸਿਆ ਵੀ ਨਗਰ ਦੇ ਵਿੱਚ ਫਿਰ ਕੱਲ੍ਹ ਨੂੰ ਜੇ ਕੋਈ ਐਸਾ ਖੜਕਾ ਦੜਕਾ ਹੋਵੇ ਅਤੇ ਫਿਰ ਕਈ ਪਿੰਡ ਵਾਲੇ ਵੀ ਕਹਿਣ ਲੱਗ ਪੈਂਦੇ ਨੇ ਜੀ ਉਹਨਾਂ 'ਚ ਕੋਈ ਨਾ ਕੋਈ ਰਿਸ਼ਤੇਦਾਰ ਹੁੰਦਾ ਜਿਵੇਂ ਇੱਥੇ ਖੜਕਾ ਦੜਕਾ ਜਿਹਾ ਹੋ ਗਿਆ ਸੀ ਹਾਂਜੀ ਅਤੇ ਤੁਸੀਂ ਕਿਉਂ ਜੀ ਸਾਡੇ ਮੁੰਡਿਆਂ ਨੂੰ ਮਾਰਿਆ ਜੀ ਆਹ ਕੀਤਾ ਇਹਨੇ ਕਿਹਾ ਵੀ ਇੱਥੇ ਫਿਰ ਤਾਂ ਹੋਊਗਾ ਹੀ ਉਸ ਤੋਂ ਬਾਅਦ ਅੱਜ ਦੀ ਗੱਲ ਮੇਰੀ ਨਿਗਾਹ ਵੀ ਥੋੜ੍ਹੀ ਹੈ ਪੂਰੀ ਨਹੀਂ ਦੂਰ ਦੀ ਥੋੜ੍ਹੀ ਹੈ ਨੇੜੇ ਤਾਂ ਦਰਸ਼ਨ ਕਰਨ ਜੋਗਾ ਹੈਗਾ ਥੋੜ੍ਹੇ ਸ਼ਬਦ ਪੜ੍ਹ ਲੈਣਾ ਹੈ ਉਮਰ ਦੇ ਹਿਸਾਬ ਦੇ ਨਾਲ ਮੈਂ ਬੈਠਾ ਨਿਗਾਹ ਮੇਰੀ ਸਾਹਮਣੇ ਗਈ ਇੱਕ ਮੁੰਡਾ ਆ ਗਿਆ ਮੁੰਡਾ ਆ ਗਿਆ ਉਹ ਨੇੜੇ ਤਾਂ ਹੋ ਜਾਂਦੀ ਹੈ ਉਹਦੇ ਇੱਥੇ ਹੀ ਆਹ ਜਿਹੜੀਆਂ ਨਵੀਆਂ ਕੁੜਤੀਆਂ ਜਿਹੀਆਂ ਚੱਲੀਆਂ ਆ ਬਾਹਾਂ ਨੰਗੀਆਂ ਦੋਵੇਂ ਬਾਹਾਂ ਨੰਗੀਆਂ ਅਤੇ ਉਹ ਪਾਈ ਹੋਈ ਕੋਈ ਕਿਵੇਂ ਆਉਂਦਾ ਕੋਈ ਕਿਵੇਂ ਆਉਂਦਾ ਕੋਈ ਪੈਂਟਾਂ ਦੇ ਚੱਲੇ ਰਿਵਾਜ਼ ਨੇ ਉੱਤੇ ਮਾੜੀ ਜਿਹੀ ਚੱਗੀ ਹੋਣੀ ਚਲੋ ਹੈ ਤਾਂ ਸਹੀ ਨਾ ਮੇਰੇ ਮਨ ਵਿੱਚ ਆਇਆ ਵੀ ਠੀਕ ਹੈ ਫਿਰ ਮੈਂ ਉੱਠ ਕੇ ਪਹਿਰੇਦਾਰਾਂ ਨੂੰ ਕਿਹਾ ਵੀ ਜੇ ਕੋਈ ਇਹੋ ਜਿਹਾ ਮੁੰਡਾ ਜਾਂ ਬੀਬੀ ਚੰਗੇ ਸ਼ੋਅ ਵਾਲੇ ਕੱਪੜੇ ਪਾ ਕੇ ਜਾਂ ਹੋਰ ਚੀਜ਼ ਆਉਂਦੀ ਹੈ ਅਤੇ ਦਿਖਾਉਂਦੀ ਹੈ ਆਪਣਾ ਅਤੇ ਉਹਨਾਂ ਨੂੰ ਬੀਬੀਆਂ ਨੂੰ ਤਾਂ ਔਖਾ ਕਿਹਾ ਜਾਂਦਾ ਹੈ ਡਰਦੇ ਵੀ ਰਹਿੰਦੇ ਹੈ ਪਿੰਡ ਵਾਲੇ ਤਾਂ ਖਾਸ ਹੀ ਨਹੀਂ ਕਹਿੰਦੇ ਕਿਉਂਕਿ ਪਿੰਡ ਵਾਲੇ ਕਰਕੇ ਵੇਖਿਆ ਨਾ ਜੇ ਕਿਸੇ ਨੂੰ ਕਹੋ ਸਾਡੀ ਕੁੜੀ ਇਹ ਸਾਡੀ ਕੁੜੀ ਨੂੰ ਐਂ ਕਹਿੰਦੇ ਹੋ ਐਂ ਕਹਿੰਦੇ ਹੋ ਸਾਡੇ ਮੁੰਡੇ ਨੂੰ ਐਂ ਕਹਿੰਦੇ ਹੋ ਉਹ ਫਿਰ ਮੈਂ ਉਹਨਾਂ ਨੂੰ ਪਹਿਰੇਦਾਰਾਂ ਨੂੰ ਕਿਹਾ ਵੀ ਉਹੋ ਜਿਹਾ ਮੁੰਡਾ ਆਵੇ ਅਤੇ ਉਹਨੂੰ ਕਹਿ ਦੇ ਵੀ ਮੱਥਾ ਤਾਂ ਲੈ ਟੇਕ ਅਤੇ ਚਲੇ ਜਾ ਤੂੰ ਇੱਥੇ ਜੇ ਆਉਣਾ ਤਾਂ ਸਾਧ ਸੰਗਤ ਹੈ ਸਾਧ ਸੰਗਤ ਵਾਲਾ ਪਹਿਰਾਵਾ ਪਾ ਕੇ ਆਇਆ ਕਰੋ ਇੱਥੇ ਕੋਈ ਕੌਡੀ ਥੋੜ੍ਹਾ ਖੇਡਣੀ ਹੈ ਅਤੇ ਜਾਂ ਕੋਈ ਸਿਨੇਮੇ 'ਚ ਜਾਣਾ ਉੱਥੇ ਨਵੇਂ ਨਵੇਂ ਫੈਸ਼ਨ ਦੇਖਣੇ ਅਤੇ ਬਣਾਉਣੇ ਹੈ ਕੱਲ੍ਹ ਯੁੱਗ ਦੇ ਇੱਥੇ ਆਓ ਤੁਸੀਂ ਦੂਜਿਆਂ ਨੂੰ ਵੀ ਖਰਾਬ ਕਰੋਗੇ ਅਤੇ ਜਿਹੜੀ ਕੋਈ ਇਸ ਤਰ੍ਹਾਂ ਆਵੇ ਪਹਿਰਾਵੇ ਵਾਲੀ ਜਾਂ ਹੋਰ ਚੀਜ਼ ਹੈ ਉਹਨੂੰ ਉਹਨੂੰ ਹੀ ਕਹਿੰਦੀ ਕਿ ਬੀਬੀ ਮੱਥਾ ਟੇਕ ਅਤੇ ਇੱਥੇ ਆਉਣਾ ਅਤੇ ਇਸ ਤਰ੍ਹਾਂ ਸੋ ਇਹ ਮਾਈਆਂ ਬੀਬੀਆਂ ਨੂੰ ਵੀ ਅਤੇ ਦੂਜਿਆਂ ਨੂੰ ਵੀ ਭਰਾਵਾਂ ਨੂੰ ਵੀ ਇਹ ਮੈਂ ਫਿਰ ਬੇਨਤੀ ਕਰਦਾ ਹੈ ਇਹ ਬਹੁਤ ਸੋਹਣਾ ਤੁਹਾਡਾ ਮਾਹੌਲ ਤੁਸੀਂ ਬਣਾ ਲਿਆ ਕਿਰੜਾਈ ਕਰਕੇ ਕਿਉਂਕਿ ਕਥਾ ਕਈ ਚਿਰ ਬੰਦ ਰਹੀ ਹੈ ਮੈਂ ਜ਼ਰੂਰੀ ਇਹਨਾਂ ਨੂੰ ਕਥਾ ਸੁਣਾ ਕੇ ਜਦੋਂ ਇਹ ਨਹੀਂ ਸੁਣ ਕੇ ਰਾਜੀ ਨਾ ਹੈ ਪ੍ਰਬੰਧ ਕਰਕੇ ਰਾਜੀ ਹੈ ਸੋ ਵਾਹਿਗੁਰੂ ਦੀ ਕਿਰਪਾ ਹੋਈ ਅਤੇ ਬਾਹਰਲੇ ਵੀ ਤਾਨੇ ਮਿਹਣੇ ਬਥੇਰੇ ਵੱਜਦੇ ਰਹੇ ਸਾਨੂੰ ਇੱਥੇ ਆਹ ਨਹੀਂ ਹੁੰਦਾ ਜੀ ਇੱਥੇ ਆਹ ਨਹੀਂ ਹੁੰਦਾ ਸੋ ਇਹ ਵਾਕ ਆਇਆ ਅਤੇ ਹੈ ਇਹ ਸਾਰਾ ਮਾਇਆ ਦਾ ਅਤੇ ਕਲਯੁੱਗ ਦਾ ਪ੍ਰਭਾਵ ਹੈ ਪੜ੍ਹੋ ਜੀ ਸਲੋਕ ਮਹੱਲਾ ਤੀਜਾ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ ਮਾਇਆ ਜਿਹੜੀ ਹੈ ਮਾਇਆ ਦੇ ਬਾਰੇ ਕਿਹਾ ਹੈ ਵੀ ਮਾਈ ਮਾਇਆ ਛਲ ਤਿਰਨ ਕੀ ਅਗਨ ਮੇਘ ਕੀ ਛਾਇਆ ਗੋਬਿੰਦ ਭਜਨ ਬਿਨ ਹਰ ਕਾ ਜਲ ਮਾਇਆ ਦਾ ਜਿਹੜਾ ਸੁੱਖ ਦਿਖਾਉਂਦੀ ਅਤੇ ਚਮਤਕਾਰਾ ਦਿਖਾਉਂਦੀ ਹੈ ਨਾ ਇਹ ਖਿੱਚਦੀ ਹੈ ਅਤੇ ਸਾਡੇ ਪੰਜ ਤੱਤ ਵੀ ਮਾਇਆ ਜੀ ਨੇ ਸਾਰੇ ਕੁਛ ਹੈ ਅਤੇ ਕਲਯੁਗ ਦਾ ਸਮਾਂ ਵੀ ਹੈ ਪੰਜੇ ਜਿਹੜੇ ਨੇ ਉਹ ਬਹੁਤ ਪ੍ਰਬਲ ਨੇ
ਉਹਦੇ ਵਸ ਹੋ ਕੇ ਕੋਈ ਕੋਈ ਜੀਵ ਹੈ ਜਿਹੜੇ ਇਹਦੇ ਪ੍ਰਭਾਵ ਤੋਂ ਨਿਕਲਣ ਦਾ ਯਤਨ ਕਰਦੇ ਨੇ ਅਤੇ ਜਿਹੜੇ ਨਿਕਲੇ ਹੋਏ ਨੇ ਉਹ ਤਾਂ ਉਹ ਜਾਣਦਾ ਵੀ ਉਹ ਕਿੰਨੇ ਕੁ ਜਾ ਉਹ ਸਮਝਦਾ ਹੈ ਉਹਦਾ ਕੋਈ ਬਿਰਲਾ ਹੋ ਜਿਹਦਾ ਹਰ ਵੇਲੇ ਹੀ ਵਾਹਿਗੁਰੂ ਦੇ ਵਿੱਚ ਧਿਆਨ ਲਿਵਲੀਨ ਤਾਂ ਰਹੇ ਅਤੇ ਉੱਥੇ ਮਨ ਨਾ ਡੋਲੇ ਇੱਧਰ ਉੱਧਰ ਕਰਕੇ ਵੀ ਮਾਇਆ ਮਮਤਾ ਮੋਹਣੀ ਵੀ ਇਹਦਾ ਸੁੱਖ ਇੰਨਾ ਕੀ ਹੈ ਮਾਇਆ ਮਾਈ ਮਾਇਆ ਛਾਲੇ ਛਲ ਰੂਪ ਹੈ ਤਿਰਨ ਕੀ ਅਗਨ ਜਿਵੇਂ ਸਿਆਲ ਦੀ ਰੁੱਤ ਹੋਵੇ ਠੰਡ ਬਹੁਤੀ ਪੈਂਦੀ ਹੋਵੇ ਅਤੇ ਕੱਖਾਂ ਦੀ ਅੱਗ ਬਾਲੋ ਉਹ ਜਿੰਨਾ ਚਿਰ ਤਾਂ ਕੱਖ ਪੈਂਦੇ ਰਹਿਣ ਅਤੇ ਉੱਨਾ ਚਿਰ ਤਾਂ ਉਹ ਸੇਕ ਹੈ ਉਹਦਾ ਨਹੀਂ ਤਾਂ ਉਹ ਥੋੜ੍ਹੇ ਚਿਰ 'ਚ ਹੀ ਬੁੱਝ ਜਾਂਦੀ ਇਉਂ ਜਿੰਨਾ ਚਿਰ ਸਵਾਦਲੀਆਂ ਚੀਜ਼ਾਂ ਖਾਂਦੇ ਰਹੋ ਸਪਰਸ਼ ਸੁਖ ਦੀਆਂ ਰਸ ਦੀਆਂ ਜਾਂ ਬੋਲਣ ਦੀਆਂ ਜਾਂ ਸੁਣ ਦੀਆਂ ਜਾਂ ਗਾਉਣ ਵਜਾਉਣ ਦੀਆਂ ਉੱਨਾ ਚਿਰ ਤਾਂ ਹੈ ਇਹਦਾ ਤਿੰਨ ਕੀ ਅਗਨ ਮੇਘ ਕੀ ਛਾਇਆ ਮੇਘ ਬੱਦਲ ਦੀ ਸ਼ਾਮ ਇੱਕ ਤਾਂ ਝੜੀ ਲੱਗਣੀ ਵੱਖਰੀ ਕਿਤੇ ਕਿਤੇ ਬੱਦਲ ਨਿਕਲਦੇ ਹੁੰਦੇ ਹੈ ਜਾਂ ਪਾਦਮ ਵਿੱਚ ਕੋਈ ਕੋਈ ਨਿਕਲੇ ਉਹਦੀ ਸ਼ਾਮ ਥੋੜ੍ਹਾ ਚਿਰ ਹੀ ਰਹਿੰਦੀ ਹੈ ਤਾਂ ਸਹੀ ਸੁਖਦਾਇਕ ਹੁੰਦੀ ਹੈ ਗੋਬਿੰਦ ਭਜਨ ਬਿਨ ਹੜ੍ਹ ਕਾ ਜਲ ਵੀ ਹੜ੍ਹ ਦਾ ਪਾਣੀ ਦਰਿਆਵਾਂ 'ਚ ਆਇਆ ਉਹ ਸਦਾ ਨਹੀਂ ਰਹਿੰਦਾ ਉਹ ਥੋੜ੍ਹੇ ਚਿਰ ਵਾਸਤੇ ਰਹਿੰਦਾ ਜਿੰਨਾ ਚਿਰ ਪਦਾਰਥਾਂ ਦੀ ਵਰਖਾ ਹੁੰਦੀ ਰਹੇ ਇਹਦੇ ਕੋਲ ਜਵਾਨ ਉਮਰ ਹੋਵੇ ਫਿਰ ਕੁਸੰਗਤ ਹੋਵੇ ਖਾਣ ਪੀਣ ਦੀ ਖੁੱਲ੍ਹ ਹੋਵੇ ਉਨਾ ਚਿਰ ਹੜ੍ਹ ਆਇਆ ਉਸ ਵੇਲੇ ਨਾ ਫਿਰ ਕਿਸੇ ਬੀਬੀ ਨਾਲ ਕਿਸੇ ਜਵਾਨ ਨਾਲ ਗੱਲ ਨਾ ਕਰੇ ਫਿਰ ਨਹੀਂ ਤਾਂ ਉਲਟੇ ਪੈਣਗੇ ਜੇ ਘਰ ਦੇ ਵੀ ਕੋਈ ਮੁੰਡੇ ਕੁੜੀਆਂ ਜਾਂ ਗੁਰਮੁਖ ਹੋਣ ਉਹ ਹੋਰ ਪਾਸੇ ਜਾਣ ਤਾਂ ਉਹਨਾਂ ਦੀ ਵੀ ਨਹੀਂ ਸੁਣਦੇ ਅਰੇ ਜਾ ਤੂੰ ਮੋਟਾ ਹੋਇਆ ਉਹ ਦੂਜੇ ਆ ਗਈ ਨਹੁੰ ਆ ਗਈ ਜੁਦਾ ਕਰ ਦਿਓ ਸਾਨੂੰ ਮਾਇਆ ਮਮਤਾ ਮੋਹਣੀ ਇਹ ਕਿਉਂ ਐਸਾ ਹੋ ਰਿਹਾ ਹੈ ਇਹਦੀ ਜਿਹੜੀ ਮਮਤਾ ਹੈ ਮੇਰ ਹੈ ਸਰੀਰ ਦੀ ਵੀ ਮੇਰ ਹੈ ਪਦਾਰਥਾਂ ਦੀ ਵੀ ਮੇਰ ਹੈ ਪਹਿਲਾਂ ਮੈਂ ਹਾਂ ਪਹਿਲਾਂ ਮੈਂ ਹਾਂ ਅਤੇ ਫਿਰ ਉਹਦੀ ਮਮਤਾ ਮੇਰ ਹੈ ਅਤੇ ਵਿਚਾਰ ਦ੍ਰਿਸ਼ੀ ਦੇ ਨਾਲ ਜੇ ਦੇਖੋ ਹੈ ਇਹਦਾ ਕੁਛ ਵੀ ਨਹੀਂ ਜੇ ਸਰੀਰ ਹੈ ਤਾਂ ਕੋਈ ਬਣਾ ਸਕਦਾ ਇਹਨੂੰ ਆਪ ਕਹਿੰਦੇ ਮਾਤਾ ਪਿਤਾ ਅਤੇ ਮਾਤਾ ਪਿਤਾ ਦੇ ਜਿਹੜੀ ਰਕਤ ਬਿੰਦ ਹੈ ਉਹਨੂੰ ਕੋਈ ਬਣਾ ਸਕਦਾ ਆਪ ਬਣਾਈ ਹੈ ਅਤੇ ਉਹਦੇ ਸੰਬੰਧ ਕਰਕੇ ਸਥੂਲ ਸਰੀਰ ਬਣਿਆ ਹੈ ਅਤੇ ਸਥੂਲ ਸਰੀਰ ਨੂੰ ਬਣਾਇਆ ਕਿਸੇ ਨੇ ਆਪ ਅਤੇ ਧਰਤੀ ਕਿਸੇ ਨੇ ਬਣਾਈ ਹੈ ਕਿ ਮੇਰੀ ਜ਼ਮੀਨ ਹੈ ਇਹ ਫਿਰ ਉਸਦੇ ਵਿੱਚ ਜਿਹੜੀ ਮਮਤਾ ਹੈ ਨਾ ਮੇਰ ਹੈ ਐਵੇਂ ਇਹ ਤਾਂ ਹੈ ਰੱਬ ਦੀ ਸਾਰੀ ਚੀਜ਼ ਜੇ ਉਸੇ ਦੀ ਸਮਝ ਕੇ ਤਾਂ ਮੇਰ ਨਿਕਲ ਸਕਦੀ ਚੰਗੀ ਸਾਧ ਸੰਗਤ ਹੋਵੇ ਗੁਰੂ ਕੀ ਸਿੱਖਿਆ ਦਾ ਮੰਨਣ ਕਰਨ ਵਾਲਾ ਹੋਵੇ ਫਿਰ ਵਿਚਾਰ ਦ੍ਰਿਸ਼ਟੀ ਹੋਵੇ ਦੀਜੇ ਬੁੱਧ ਵਿਵੇਕਾ ਮਾਇਆ ਮਮਤਾ ਮੋਹਣੀ ਇਹ ਐਸੀ ਮੋਹਿਤ ਕਰਨ ਵਾਲੀ ਹੈ ਖਿੱਚ ਪਾਉਣ ਵਾਲੀ ਹੈ ਜਿਨ ਬਿਨ ਦੰਤਾਂ ਜਗ ਖਾਇਆ ਸਾਰਾ ਸੰਸਾਰ ਜਿਤਨੇ ਵੀ ਲੋਕ ਨੇ ਇੱਕ ਤਾਂ ਹੁੰਦੀ ਹੈ ਦੰਦ ਦੰਦਾਂ ਨਾਲ ਚਿੱਠ ਕੇ ਚੀਜ਼ ਖਾਈ ਦੀ ਹੈ ਇੱਕ ਉਹ ਬਿਨੇ ਦੰਦ ਲਾਏ ਤੋਂ ਹੀ ਕਹਿੰਦੇ ਅੰਦਰ ਲੰਘ ਗਈ ਕਾਮ ਨਿਰਯਤਨ ਉਹਨੂੰ ਬਹੁਤਾ ਨਹੀਂ ਉੱਦਮ ਕਰਨਾ ਪਿਆ ਮਾਇਆ ਨੂੰ ਉਹ ਮੇਰ ਨਹੀਂ ਖਾ ਲਈ ਜਿਹੜੀ ਮੇਰ ਸੀ ਨਾ ਉਸੇ ਨੇ ਇੱਕ ਤਾਂ ਵੀ ਸ਼ਬਦ ਗਾਉਣੇ ਵਜਾਉਣੇ ਸੁਣੋ ਚੰਗੇ ਰਾਗ ਰੰਗ ਸ਼ਬਦ ਸਪਰਸ਼ ਸਰੀਰਕ ਸੁੱਖ ਰੂਪ ਚੰਗਾ ਰੂਪ ਵੇਖੋ ਰੂਪ ਰੰਗ ਸ਼ਬਦ ਸਪਰਸ਼ ਰੂਪ ਰੰਗ ਰਸ ਇਹ ਸਮਝ ਲਓ ਵੀ ਕੁਛ ਨਾ ਕੁਛ ਜੇ ਕਿਸੇ ਨੇ ਰਸ ਰੁਸ ਪੀਣਾ ਕੁਛ ਖੇਚਲ ਕਰਨੀ ਪੈਂਦੀ ਹੈ ਪਹਿਲਾਂ ਲਿਆਓ
फल फ्रूट लियाओ, रस कढ़ो या होर चीज़ है कुछ हो गई ना, तो वो ये रस तो बिना ही खा गई मेर जी है, जिन बिंदनता जग खाया सारा संसार ही इसने उसका जीवन खा लिया। जिहड़ा परमेश्वर का सिमरन वाला सी, शिवगुणा वाला जीवन सी, वो खत्म कर दिता। वो संगत उसे होर दे हो रही है, उन्हें ना नहीं लै सकता। जिस तरह जदों ये अजकल ब्याह होंदे है, वो कहने जी गाने बजाने वाले लिया, वो गाने बजाने वाले होंदे है, नाले तो पैसे खर्चते है, नाले गाने बजाने वाले, नाले वो रब तो फिर उल्ट पासे जाते हैं, जीवन नू बिगाड़ते, जीवन नू खा जाते है, खत्म ही कर देंगे। जिन बिन तन तन जग खाया, अगे जी कोई बचिया भी है इस तो? हाँ पहले चलो जी। मनमुख खादे गुरमुख उभरे, जिनी सच नाम चित लाया। कहते मनमुख जेड़े सी ने ऐसे कुसंगी पुरुष सी, गुरमत उल्ट चलन वाले, कुसंगत करने वाले, वो तो उन्होंने जीवन तो बस खत्म कर देते, कोई गुण नहीं रहा उन्होंने विच जीवन वाला। मनमुख खादे गुरमुख उभरे, कहते जेडे गुरमुख गुरु की शरण लैके वो गुरु की सिक्ख्या द्वारा चलन वाले वाले है, मन बाणी शरीर करके ये चीजें के गुरु वो बच गए, जिन्होंने गुरु की ओट है, गुरु की शरण है, जिन्हें आप नहीं कुछ। गुरमुख उभरे जिनी, कहने वो खेड़ा है जिनी सच नाम चित लाया। सच्चा वाहिगुरू परमेश्वर सच रूप वाहिगुरू है, उहदे विच जिन्होंने चित ला लिया। हर वेले चित दे विच भी उहनू श्रद्धा भाव नाल चेते रखते हैं, रसना ते भी उचारण करते हैं, होर अखां नाल भी जिहड़ा वो वाहिगुरू परमेश्वर दे दूजा रूप नहीं वेखना, कन्ना नाल नहीं, अंतर गुर आराधना जीवा जप गुरना, ये गुरमुखा का लक्षण है। अंतर गुर आराधना जीवा जप गुर नाम, नेत्री सतगुर देखना, सर्वनी सुनना गुर नाम, सतगुर से तीरत्या दरगह पाइए ठाओ, पर ए कौन आने कृपा करे, जिसने में बस दे जग में उत्तम कारिये बिरले कही पे। मनमुख हाडे गुरमुख उभरे, जिनी सच नाम चित लाया। चलिए। बिन नावा जग कमला फिरै, गुरमुख नजरी आया। ये गुरमुखा विचार दृष्टि दे विच आया, भी वो कहंदे भी असी सियाणे, असी सियाणे हैं। वो कहंदे कई जिहड़े मनमुख ऐसे होए, अमी ये तो कमले लोग है, ते जिहड़े आस ये गुरमुख बनते हैं, ना इन्हां नूं खाण दी ना पीण दी मौज है, ना होर कोई चीज़ है, ते अमी ये उत्थे जाके मिलदा की है। बिना वै जग कमला फिरे, कहने बिना नाम तो सतगुरु साहब जी की शरण तो सारा संसार ही जरा कुछ संगत करता है, जिन्हों का खाना पाना ठीक नहीं है, रहत वैत ठीक नहीं है, पराए थां भुलते ने, पराया धन चुराते ने, सब कुछ करते ने, वो तो बिना वै जग कमला। कमला वो हुंदा जिहड़ा उल्ट पुलट गल करे, तो उल्ट पुलट कम करे। उन्होंने उल्ट बोलना भी उल्ट पुलट है, तो गल्ला भी तो सुनिया गल्ला जड़िया भी उल्ट पुलट सुनिया ने, कम भी इन्होंने उल्ट पुलट है। ये कमलों के लक्षण है। बिना आवे जग कमला फिरे, पर यह किनू एक गुरमुखा की विचार दृष्टि के विच आया, गुरमुख नजरी है, वो देखते भी नहीं भी हाँ उल्ट पुलट कम करते हैं, बोलते ने उल्ट पुलट। गुरमुख नदरी आया, पढ़ दो पढ़ दो। धंधा करत्या ने फल जन्म गवाया, सुख दाता मन ना बसाया। देखो जी कम कार करो, धंधे संसार दे करो, माया कट्ठी करो, होर करो, जिमें भी हो सकती है, जड़े हो जड़े पापा बाजू होवे ना ही,
ਧੰਦਾ ਕਰਦੇ ਹਾਂ ਨੇ ਫਲ ਜਨਮ ਗਵਾਇਆ। ਅਤੇ ਉਹ ਐਸੇ ਧੰਦੇ ਕੰਮ ਜਿਹੜੇ ਉਲਟ ਪੁਲਟ ਨੇ ਮਾਇਆ ਸੰਗ੍ਰਹਿ ਕਰਨ ਦੇ ਪਾਪਾਂ ਕਰਕੇ ਉਹ ਐਵੇਂ ਨਿਸ਼ਫਲ ਹੀ ਜਨਮ ਗਵਾ ਲਿਆ, ਧੰਦਾ ਕਰਦਿਆਂ ਨਿਸ਼ਫਲ ਜਨਮ ਗਵਾਇਆ। ਸੁਖਦਾਤਾ ਮਨ ਨਾ ਵਸਾਇਆ, ਅਸਲੀ ਸੁਖਾਂ ਦਾ ਦਾਤਾ ਪਰਮੇਸ਼ੁਰ ਹੈ, ਉਹਦੀ ਸ਼ਰਨ ਲੈਣੀ ਸੀ, ਉਹਦੀ ਭਗਤੀ ਕਰਨੀ ਸੀ, ਸਦੀਵੀ ਸੁੱਖ ਪ੍ਰਾਪਤ ਕਰਨਾ ਸੀ। ਅਤੇ ਉਹ ਮਨ ਦੇ ਵਿੱਚ ਹੀ ਨਹੀਂ ਕਦੇ ਵੀ ਚੇਤੇ ਕੀਤਾ, ਵਸਾਉਣਾ ਤਾਂ ਕਿੱਥੇ ਸੀ, ਬਸ ਤਾਂ ਹੋ ਜਾਂਦੀ ਜਿਵੇਂ ਧਰਤੀ 'ਚ ਬੂਟਾ ਜੰਮਿਆ ਅਤੇ ਅੱਗੇ ਵੱਧਦਾ ਫੁੱਲਦਾ ਹੈ। ਚਲੀਏ, ਨਾਨਕ ਨਾਮ ਤਨਾ ਕਹੋ ਮਿਲਿਆ ਜਿਨ ਕਹੋ ਤੁਰ ਲਿਖ ਪਾਇਆ। ਕਹਿੰਦੇ ਜੀ ਇਹ ਨਾਨਕ ਨਾਮ ਅਸਲੀ, ਉਹ ਕਹਿੰਦੇ ਜੀ ਆ ਬਹੁਤ ਫਿਰਦੇ ਨੇ ਸਾਧੂਆਂ ਦੇ ਭੇਖ ਦੇ ਵਿੱਚ, ਬਲਕਿ ਗੁਰੂਆਂ ਦੇ ਭੇਖ ਦੇ ਵਿੱਚ ਜੀ, ਨਾਮ ਲੈ ਲਓ ਨਾਮ ਲੈ ਲਓ, ਉਹ ਕਹਿੰਦੇ ਸਾਨੂੰ ਨਾਮ ਦਿਓ ਸਾਨੂੰ ਦੈ। ਇਹਦੇ ਨਾਮ ਇਸ ਤਰ੍ਹਾਂ ਹੀ ਥੋੜ੍ਹਾ ਹੋ ਜਾਂਦਾ ਹੈ। ਨਾਨਕ ਨਾਮ ਤਿੰਨਾਂ ਕੋ ਮਿਲਿਆ ਜਿਨ ਕੋ ਤੁਰ ਲਿਖ ਪਾਇਆ, ਜਿਨ੍ਹਾਂ ਨੇ ਪਹਿਲਾਂ ਸੰਗਤ ਕੀਤੀ ਹੈ, ਸੰਗਤ ਦੇ ਵਿੱਚ ਆਉਂਦੇ ਰਹੇ ਹੈ ਅਤੇ ਗੁਰੂ ਕੀ ਸਿੱਖਿਆ 'ਤੇ ਚੱਲਦੇ ਰਹੇ ਹੈ, ਪਰ ਹਾਲੇ ਪੂਰਨ ਪਦਵੀ ਨੂੰ ਪੂਰੇ ਗੁਰਮੁਖ ਨਹੀਂ ਬਣੇ, ਗਿਆਨ ਨਹੀਂ ਹੋਇਆ, ਸਾਖਿਆਤਾ ਨਹੀਂ ਹੋਈ, ਮਨ ਕੰਟਰੋਲ 'ਚ ਨਹੀਂ ਹੋਇਆ, ਫਿਰ ਉਹਨਾਂ ਨੂੰ ਫਿਰ ਪਰਮੇਸ਼ੁਰ ਨੇ ਲਿਖ ਦਿੱਤਾ ਵੀ ਤੂੰ ਇੰਨਾ ਕੀਤਾ ਹੈ ਅਤੇ ਅੱਗੇ ਇੱਥੋਂ ਹੀ ਸ਼ੁਰੂ ਹੋ ਜਾਊਗਾ। ਇਸ ਕਰਕੇ ਜਿਵੇਂ ਅਨਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਇਹਨਾਂ ਦਾ ਪਹਿਲਾਂ ਹੀ ਸੀ ਅਤੇ ਉੱਥੋਂ ਹੀ ਸ਼ੁਰੂ ਹੋ ਗਿਆ, ਉਸ ਤਰ੍ਹਾਂ ਦੀ ਸੰਗਤ ਦੇ ਵਿੱਚ, ਉਸ ਤਰ੍ਹਾਂ ਦੇ ਗੁਰਮੁਖਾਂ ਦੇ ਘਰ ਦੇ ਵਿੱਚ ਜਨਮ ਹੋ ਗਿਆ। ਨਾਨਕ ਨਾਮ ਤਿੰਨਾਂ ਕੋ ਮਿਲਿਆ ਜਿਨ ਕੋ ਤੁਰ ਲਿਖ ਪਾਇਆ, ਇਹਨਾਂ ਨੂੰ ਤੁਰ ਕੇ ਲਿਖ ਕੇ ਉਹਨਾਂ ਦੇ ਹਿਰਦੇ ਦੇ ਵਿੱਚ ਪਾ ਦਿੱਤਾ ਹੈ, ਉਹ ਪੱਤਰਕਾਰ ਪ੍ਰਵਾਨਾ ਪਾ ਦਿੱਤਾ ਹੈ। ਚਲੀਏ, ਮਹੱਲਾ ਤੀਜਾ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ ਮਨਮੁਖਾ ਸਾਧ ਨਾ ਪਾਇਆ। ਦੇਖੋ ਜੀ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਘਰ ਦੇ ਵਿੱਚ ਹੀ ਸਾਡੇ ਅੰਮ੍ਰਿਤ ਸਿੱਧਾ ਸ਼ਕਤੀ ਬਿਰਤੀ ਹੁੰਦੀ ਹੈ, ਸਿੱਧਾ ਇਹ ਅਰਥ, ਮੋਟਾ ਜਿਹਾ ਅਰਥ, ਘਰ ਦੇ ਵਿੱਚ ਹੀ ਅੰਮ੍ਰਿਤ ਐਨ ਭਰਪੂਰ ਹੈ। ਕਹਿੰਦੇ ਘਰਾਂ ਦੇ ਵਿੱਚ ਕਿੱਥੇ, ਕਿਸੇ ਘਰ ਦੇ ਵਿੱਚ ਹੈ ਅੰਮ੍ਰਿਤ ਦੇ ਭਾਂਡੇ ਭਰੇ ਹੋਏ? ਜੇ ਕੋਈ ਇਹ ਸ਼ੰਕਾ ਕਰੇ ਕਿ ਉੱਥੋਂ ਪੀ ਜਾਓ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਇਸ ਕਰਕੇ ਉਹ ਨਹੀਂ, ਇਸਦਾ ਉਸ ਚੀਜ਼ ਨੂੰ ਛੱਡ ਦਿਓ, ਬਾਹਰਲੀ ਚੀਜ਼ ਨੂੰ, ਉਹ 'ਤੇ ਅੱਗੇ ਚੱਲੋ। ਲੱਖਣਾ, ਲੱਖਣਾ ਤੋਂ ਵੀ ਅੱਗੇ ਵਿਅੰਜਨਾ, ਵਿਅੰਜਨਾ ਤੋਂ ਵੀ ਅੱਗੇ ਚਮਤਕਾਰ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਅੰਮ੍ਰਿਤ ਤਾਂ ਬਹੁਤ ਹੀ ਕਹਿੰਦੇ ਨੇ, ਅੰਮ੍ਰਿਤ ਕਹਿੰਦੇ ਦੁੱਧ ਨੂੰ ਵੀ ਅੰਮ੍ਰਿਤ ਕਹਿੰਦੇ, ਘਿਓ ਨੂੰ ਵੀ ਅੰਮ੍ਰਿਤ ਕਹਿੰਦੇ ਆ, ਦੇਵਤਿਆਂ ਦੇ ਵੀ ਅੰਮ੍ਰਿਤ ਕਹਿੰਦੇ ਆ, ਜੇ ਉਹ ਵੀ ਨਿਕਲਿਆ ਉਹ ਅੰਮ੍ਰਿਤ ਕਹਿੰਦੇ ਆ, ਪਰ ਉਹ ਅੰਮ੍ਰਿਤ ਨਹੀਂ ਹੈ। ਅੰਮ੍ਰਿਤ ਮ੍ਰਿਤੂ ਤੋਂ ਰਹਿਤ ਅਵਿਨਾਸ਼ੀ ਜਿਹੜਾ ਸਦਾ ਹੀ ਇੱਕ ਰਸ ਰਵੇ, ਉਹ ਕੇਵਲ ਪਰਮੇਸ਼ੁਰ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਹਿਰਦੇ ਦੇ ਵਿੱਚ ਹੀ ਵਾਹਿਗੁਰੂ ਪਰਮੇਸ਼ੁਰ ਭਰਪੂਰ ਹੋ ਰਿਹਾ ਹੈ, ਜੋਤੀ ਸਰੂਪ ਹੋ ਕੇ। ਜਿਹੜੀ ਮੈਲੀ ਬਿਰਤੀ ਹਉਮੈ ਨਾਲ ਹੋਈ ਆ, ਉਹਦੇ ਨਾਲ ਸਮਝਣ ਵਾਸਤੇ ਸਾਡੀ ਜਿੰਦ ਜਾਨ ਜਿਹੜੀ ਹੈ, ਮੈਂ ਜਿਹਨੂੰ ਕਹਿੰਦੇ ਮੈਂ ਮਰ ਗਿਆ, ਮੈਂ ਬੜਾ ਖੁਸ਼ ਹੋ ਗਿਆ, ਉਹ ਹਾਲੇ ਮੈਲ ਲੱਗੀ ਹੋਈ ਹੈ ਸੰਗਤ ਕਰਕੇ, ਤਾਂ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ, ਪਹਿਲਾਂ ਹਿਰਦੇ ਦੀ ਨਹੀਂ ਸਮਝ ਆਉਂਦੀ। ਹੋਰ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ ਮਨਮੁੱਖਾਂ, ਸਾਧ ਨਾ ਪਾਇਆ। ਜਿਹੜੇ ਮਨਮੁੱਖ ਨੇ, ਕੁਸੰਗੀ ਪੁਰਸ਼ ਨੇ, ਉਹ ਤਾਂ ਕਹਿੰਦੇ ਵੀ ਆਹ ਜਗ ਮਿੱਠਾ, ਅਗਲਾ ਕਿ ਮਿੱਠਾ ਆ, ਖਾਓ ਪੀਓ, ਇਹਨਾਂ ਜੀ ਵਿੱਚ ਹੀ ਆਨੰਦ ਹੀ ਹੈ, ਅਮਲ ਸ਼ਮਲ ਖਾਓ ਜਾਂ ਹੋਰ। ਮਨਮੁੱਖਾਂ ਸਾਧ ਨਾ ਪਾਇਆ, ਮਨਮੁੱਖਾਂ ਨੇ ਕਿੱਥੇ, ਕੋਈ ਸਤਸੰਗਤ ਹੋਵੇ, ਗੁਰੂ ਕੀ ਸਿੱਖਿਆ ਹੋਵੇ, ਸ਼ੁਭ ਕੋਈ ਸੇਵਾ ਕਰਨ ਦੇ ਦਾ ਸਾਨੂੰ ਕੋਈ ਚਿੱਤ ਟਿਕੇ, ਕਿ ਫੇਰ ਹੀ ਉਹ ਆਨੰਦ ਆਵੇ। ਉਹਨਾਂ ਨੇ ਚਿੱਤ ਚੁੱਤ ਦਾ ਕੀ ਟਿਕਣਾ ਜਾਂ ਦੂਸਰੇ ਪਾਸੇ ਰਹਿਣਾ, ਉਹਨਾਂ ਨੇ ਸਵਾਦ ਕਿੱਥੇ ਆਉਣਾ ਫਿਰ ਅੰਦਰੋਂ, ਸੁਖ ਰੂਪ ਦਾ, ਆਨੰਦ ਰੂਪ ਦਾ, ਪਰਮੇਸ਼ੁਰ ਸਰੂਪ ਦਾ ਉਹਨਾਂ ਨੂੰ ਨਹੀਂ ਆ ਸਕਦਾ। ਚੱਲੀਏ, ਚਲੋ ਜੀ। ਜਿਉ ਕਸਤੂਰੀ ਮਿਰਗ ਨ ਜਾਣੈ ਭਰਮ ਦਾ ਭਰਮ ਪਲਾਇਆ। ਜਿਉਂ ਜਿਉ ਕਸਤੂਰੀ ਮਿਰਗ ਨ ਜਾਣੈ
ਭਰਮ ਦਾ ਭਰਮ ਭੁਲਾਇਆ ਜਿਉਂ ਕਸਤੂਰੀ ਮਿਰਗ ਨਾ ਜਾਣੈ ਜਾਣੈ। ਜਿਸ ਤਰ੍ਹਾਂ ਇੱਕ ਦ੍ਰਿਸ਼ਟਾਂਤ ਹੈ ਬਾਹਰਲੀ ਚੀਜ਼ ਦਾ ਦੱਸਣਾ ਉਹਦਾ ਦੱਸ ਕੇ ਉਹਨੂੰ ਦ੍ਰਿਸ਼ਟਾਂਤ ਕਹਿੰਦੇ ਆ, ਕੋਈ ਅੰਦਰਲੀ ਔਖੀ ਚੀਜ਼ ਹੋਵੇ। ਜਿਸ ਤਰ੍ਹਾਂ ਕਸਤੂਰੀ ਇੱਕ ਹਰਨ ਹੁੰਦੇ ਆ, ਇੱਕ ਤਾਂ ਆਮ ਹੀ ਹਰਨ ਫਿਰਦੇ ਆ, ਇੱਕ ਹਰਨ ਵਾਹਿਗੁਰੂ ਨੇ ਐਸੇ ਬਣਾਏ ਉਹਨਾਂ ਦੇ ਪੇਟ ਦੇ ਵਿੱਚ ਚੁੰਨੀ ਦੇ ਵਿੱਚ ਕਸਤੂਰੀ ਹੁੰਦੀ ਹੈ ਅਤੇ ਉਹ ਕਸਤੂਰੀ ਵਾਲੇ ਮਿਰਗ ਦੱਸਦੇ ਨੇ ਕੋਈ ਪਹਾੜਾਂ ਜਾਂ ਕੋਈ ਕਿਸੇ ਇਲਾਕੇ 'ਚ ਹੋਣਗੇ, ਜਿਵੇਂ ਚੰਦਨ ਵੀ ਹਰੇਕ ਥਾਂ ਨਹੀਂ ਹੁੰਦਾ ਅਤੇ ਉੱਥੇ ਉਹਨਾਂ ਨੂੰ ਜਿਸ ਵੇਲੇ ਉਹਦੀ ਵਾਸ਼ਨਾ ਆਉਂਦੀ, ਜਦੋਂ ਹੇਠ ਨੂੰ ਨੱਕ ਕਰਦੇ ਤਾਂ ਉਹਦੀ ਵਾਸ਼ਨਾ ਤਾਂ ਆਉਣੀ ਹੈ ਕਸਤੂਰੀ ਦੀ। ਅਤੇ ਕਸਤੂਰੀ ਜੇ ਪਿਛਲੇ ਪਾਸੇ ਉਹਨਾਂ ਦੇ ਕੋਈ ਹਵਾ ਚੱਲੇ ਅਤੇ ਉਹ ਨੱਕ ਉਹਨਾਂ ਲੱਗ ਗਏ ਆ, ਉੱਧਰ ਨੂੰ ਵਾਸ਼ਨਾ ਆਉਂਦੀ ਹੈ ਅਤੇ ਉਹ ਸਮਝਦੇ ਵੀ ਸਾਹਮਣੇ ਪਾਸੇ ਵਾਸ਼ਨਾ ਆਉਂਦੀ ਹੈ, ਉਹਨੂੰ ਭੱਜਦੇ ਨੇ ਉਹ ਸੁਗੰਧੀ ਲੈਣ ਵਾਸਤੇ। ਜਿਵੇਂ ਭੌਰਾ ਜਿਹੜਾ ਸੁਗੰਧੀ 'ਚ ਬਹੁਤ ਐਨ ਹੋ ਜਾਂਦਾ ਹੈ ਬਣਾਇਆ ਅਤੇ ਭਰਮ ਦਾ ਪਹਿਲਾਂ ਪੱਬੇ ਦੇ ਰਾਰੇ 'ਚ ਪੈਰ ਚਰਾਰਾ ਭਰਮ ਦਾ ਭਰਮਣਾ ਉੱਥੇ ਭਟਕਣ ਦਾ ਭਰਮ ਦਾ ਭਰਮ ਭੁਲਾਇਆ, ਭਰਮ ਕਰਕੇ ਭੁਲਾਇਆ ਹੋਇਆ ਉਸਦਾ ਮਨ ਅਤੇ ਭਰਮ ਦਾ ਭਟਕਦਾ ਫਿਰਦਾ ਹੈ। ਬਲਕਿ ਇੱਥੋਂ ਤੱਕ ਵੀ ਝਾੜੀਆਂ ਦੇ ਵਿੱਚ ਵੀ ਉਹ ਸਿਰ ਦਿੰਦਾ, ਖਬਰੇ ਇਹਦੇ ਵਿੱਚ ਹੀ ਹੈ ਉਹ ਫਸਿਆ ਕਿ ਝਾੜੀਆਂ ਸ਼ਿਕਾਰੀ ਆ ਕੇ ਉਹਨੂੰ ਮਾਰ ਦਿੰਦੇ ਨੇ। ਜਿਉਂ ਕਸਤੂਰੀ ਮਿਰਗ ਨਾ ਜਾਵੇ, ਉਹ ਮਨਮੁੱਖਾਂ ਸਾਧ ਨਾ ਪਾਇਆ, ਉਹ ਕਹਿੰਦੇ ਵੀ ਪਦਾਰਥਾਂ ਦੇ ਵਿੱਚ ਸਵਾਦ ਹੈ। ਇਹ ਦੇਖੋ ਇਹਨਾਂ ਦੇ ਵਿੱਚ ਹੈ, ਸ਼ਰਾਬ ਪੀਓ, ਡੋਡੇ ਪੀਓ, ਛਤਰ ਤਾਰਾ ਛਕੋ, ਹੋਰ ਵੀ ਕਹਿੰਦੇ ਅੱਗੇ ਤੋਂ ਅੱਗੇ ਅਮਲੇ ਬਹੁਤ ਨਿਕਲੇ ਨੇ। ਉਹਨਾਂ ਨੂੰ ਇਹ ਭਰਮ ਹੈ ਵੀ ਇਹਦੇ ਵਿੱਚ ਹੈ, ਪਰ ਹੈ ਉਹਦੇ ਵਿੱਚ ਸ਼ਕਤੀ ਹੈਗੀ ਜ਼ਰੂਰ ਪਰਮੇਸ਼ਰ ਦੀ ਰੱਖੀ ਹੋਈ, ਐਵੇਂ ਤਾਂ ਨਹੀਂ ਹੋ ਕਿਤੇ ਫਿਰਦੇ। ਉਹ ਸ਼ਕਤੀ ਰੱਖੀ ਹੋਈ ਹੈ, ਉਹ ਕਹਿੰਦੇ ਵੀ ਇਸ ਕਰਕੇ, ਪਰ ਉਹ ਜਿਹੜੀ ਹੈ ਜਿਹੜੀ ਫੀਮ ਜਾਂ ਹੋਰ ਚੀਜ਼ ਹੈ, ਜਿਹੜੀਆਂ ਦਿਮਾਗੀ ਨਾੜੀਆਂ ਸੂਖਮ ਤੋਂ ਸੂਖ ਹੁੰਦੇ, ਉਹਨਾਂ ਨੂੰ ਉਹ ਅਮਲ ਦਿੰਦੀ ਹੈ, ਉਹ ਇਕਾਗਰ ਹੋ ਜਾਂਦੀ ਹੈ, ਉਹਨਾਂ ਦਾ ਮਨ ਨਹੀਂ ਭਟਕਦਾ। ਪੁੱਛ ਲਿਓ ਅਮਲੀ ਨੂੰ ਵੀ ਤੇਰਾ ਮਨ ਬਹੁਤ ਆ ਜਾਂਦਾ, ਉਹ ਜਿਹੜਾ ਮਨ ਜਿਹੜਾ ਉਹਦਾ ਫਿਰ ਉਹ ਰਿਦਾ ਜਿਸਨੂੰ ਕਹਿੰਦੇ, ਜਿਸ ਵਿੱਚ ਪਰਮੇਸ਼ਰ ਹੈ ਨਾ, ਉਹਦੇ ਵਿੱਚ ਉਹਦਾ ਪਰਮੇਸ਼ਰ ਸੁਖਰੂਪ ਉਹਦਾ ਪ੍ਰਤੀਬਿੰਬ ਪੈਂਦਾ ਹੈ। ਜਿਸ ਤਰ੍ਹਾਂ ਪਾਣੀ ਮੈਲਾ ਹੋਵੇ, ਪਾਣੀ ਕਿਤੇ ਰੱਖਿਆ ਕਿਸੇ ਭਾਂਡੇ ਦੇ ਵਿੱਚ ਰੱਖਿਆ ਹੋਵੇ, ਚੰਗਾ ਪਾਣੀ ਰੱਖਿਆ ਹੋਵੇ, ਮੈਲਾ ਹੋਵੇ ਜਾਂ ਥੋੜ੍ਹਾ ਜਿਹਾ ਸਾਫ਼ ਥਾਂ ਦਾ ਹੋਵੇ, ਧਰਤੀ 'ਤੇ ਹੀ ਪਵਾਂ ਹੋਵੇ, ਮੈਲਾ ਹੋਵੇ ਅਤੇ ਹਿਲਦਾ ਹੋਵੇ, ਉਹ 'ਚ ਮੂੰਹ ਨਹੀਂ ਦਿਸਦਾ। ਪਾਣੀ 'ਚੋਂ ਮੈਲ ਨਿਕਲੀ ਹੋਵੇ ਅਤੇ ਹਿਲਦਾ ਨਾ ਹੋਵੇ ਅਤੇ ਉਹਦੇ 'ਚ ਆਪਣਾ ਮੂੰਹ ਦਿਸਦਾ ਹੈ। ਇਸੇ ਤਰ੍ਹਾਂ ਹੀ ਜਦੋਂ ਉਹ ਤਾਂ ਉਹਦੇ ਵਿੱਚ ਉਹਨਾਂ ਨੂੰ ਫਿਰ ਉਹਦਾ ਪ੍ਰਤੀਬਿੰਬ ਪੈਂਦਾ ਵੀ ਹਾਂ ਇਹ ਸੁਖਰੂਪ ਹੈ। ਜਿਵੇਂ ਜਿਵੇਂ ਅਮਲ ਖਾਂਦੇ ਨੇ ਗੁਰਮੁਖ ਜਿਹੜੇ ਨੇ ਉਹ ਨਾਮ ਸ਼ਬਦ ਬਾਣੀ ਦੁਆਰਾ ਇਕਾਗਰ ਕਰਦੇ ਨੇ ਹਿਰਦੇ ਨੂੰ, ਜਿੰਨਾ ਹਿਰਦਾ ਹੁੰਦਾ ਹੈ ਸਿਮਰੋ ਸਿਮਰ ਸਿਮਰ ਸੁਖ ਪਾਓ, ਉਹ ਕਹਿੰਦੇ ਵੀ ਇਹ ਪਰਮੇਸ਼ਰ ਦਾ ਆਨੰਦ ਹੈ, ਸੁਖ ਸਰੂਪ ਹੈ। ਜਿਉਂ ਕਸਤੂਰੀ ਮਿਰਗ ਨੇ ਜਾਣੇ ਭਰਮ ਦਾ ਭਰਮ ਭੁਲਾਇਆ। ਪੜ੍ਹੋ ਜੀ ਅੱਗੇ, ਗੁਰਮੁਖ ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰਤਾ ਆਪ ਖੁਆਇਆ। ਗੁਰਮੁਖ ਨੇ ਮਨਮੁਖ ਜਿਉਂ ਕਸਤੂਰੀ ਜਿਉਂ ਕਸਤੂਰੀ ਜਾਣੈ ਭਰਮ ਦਾ ਭਰਮ ਭੁਲਾਇਆ। ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰਤਾ ਆਪ ਖੁਆਇਆ। ਦੇਖੋ ਅੰਮ੍ਰਿਤ ਰੂਪ ਹੈ, ਸੁਖ ਰੂਪ ਹੈ ਉਹ ਅੰਮ੍ਰਿਤ ਤਜ ਬਿਖ ਸੰਗ੍ਰਹਿ, ਅਤੇ ਵਿਸ਼ਿਆਂ ਨੂੰ ਜਿਹੜੇ ਵਿਸ਼ੇ ਨੇ ਵਿਉਹ ਰੂਪ ਉਹਨਾਂ ਨੂੰ ਇਕੱਠਿਆਂ ਕਰਦੇ ਹਾਂ ਅਸੀਂ, ਉਹਨਾਂ ਵਿੱਚ ਲੱਗਦੇ।
अमृत तज बिकसेंगे, करता है आपको है। करते ने यह असूल बनाया है कि जे तुम इधर लगोगे तो फिर मेरे वाली नहीं आ सकते। यही जी उन्होंने इच्छा है, वह कहते सानू इधर भगती की लोड़ नहीं, संगत चलाने की लोड़ नहीं। कहते चंगा, रब कहना चंगा, फ्री तुरी चलो। करता है आप खोया। उन्होंने जेड़े ख्याल से उन्होंने अनुसार उन्होंने होर करते वाहिगुरु परमेश्वर ने उधर ही भुला के भुलाया है। जी भई इतना अंदर ब्रह्म दिखाया। हाँ, किसी किसी जेडे सत्संगी है गुरु की शरण करते हैं, शरण लेंदे हैं, अभ्यास वाणी करते हैं, गुरमुख बिरले सोझी पई। किसी बिरले गुरमुख न इस गल की समझ पई है, गुरमुख बिरले सोझी पई। अंदर ब्रह्म दिखाया, उन्होंने अंतर मुख हो के यो ब्रह्म स्वरूप सुख स्वरूप प्रतख कर देता है। चलिए, तन मन शीतल होया, रसना हर साध आया। उन्होंने तन से मन भी ऐन शांत हो गया, विषया वाली पटकती पटकता नहीं है। उसका लक्षण की है, जपद्या जपद्या रसना तो उन्होंने रसना से भी स्वाद आने लग पाया। चलिए, ऐसे गुरमुख है, वो कहना मैं बाणी पढ़ता ही पढ़ता रहना, मैनू बड़ा के रस आने लग पाया। तन मन चंगे भाग है, सानू तो आया नहीं हाले, असी तेरे वांग पढ़ नहीं सकते हमने। चलो, तन मन शीतल होया, रसना हर साध आया। चलो अगे चलो, शब्द ही नाम बुझे, शब्द मेल मिलाया। वो नाम की गल सी, कहने गुरु का उपदेश कमावे ता नाम प्रगट हुंदा है, अपने आप चलता है, जा उसका भाव अगे तो शब्द ही नाम उपजे, शब्द मेल मिलाया। शब्द के लाए मन के नाल जोड़ी रखिए, तो मन शुद्ध हो करके जड़ी है वो वाहिगुरु परमेश्वर ने फिर अपने मिलाप दे विच उन्हूं मेल लिया। शब्द है जग मेल, शब्द विच इन्होंने जिन मेलिया अपने आप में उन्हूं मिला लिया। चलिए, बिन शब्द है सब जग बौराना, बिरथा जन्म गवाया। बिना शब्द उपदेश की सिख्या तो मनन तो बिना कुसंगी पुरुषा ने सब जग जगड़ा वो इस तरह कमड़िया वागू ही फिरदा है, हो रही गल्ला हो रही कम है उन्होंने। चलिए, अमृत एको शब्द है नानक गुरमुख पाया। अमृत बहुत सारे कहने भी अमृत है, भी अमृत एको ब्रह्म है, शब्दार्थ ब्रह्म भी है। हाँ, वो लक्षण या होर उपाधि वृत्ति करके वो अर्थ ग्रहण होंगे। हाँ जी, अमृत एको शब्द है नानक गुरमुख पाया। सतगुरु साहब गुरु नानक साहब जी ने मोर छाप के नाल गुरु अमरदास साहब जी फरमाते हैं, गुरमुख अमृत एको शब्द है नानक गुरमुख पाया। जेडे गुरमुख ने ना उन्होंने उस ब्रह्म स्वरूप वाहिगुरु परमेश्वर अमृत स्वरूप ने प्राप्त कर लिया। चलिए जी अगे, पौड़ी सो हर पुरख अगम है, कहो कित बुद पाई है। ये जी मैं सुनया साध सुंदर दे विचों भी या गुरमुखा तो भी है, रब मिलता क्यों नहीं छेती, होर पासे ये चीज़ा छेती मिल जाए ने। वो कहते मन जड़ा साडा जिधर लग्या वो नहीं प्राप्त कर सकता, उधरों हटे दूजे पासे लगे, उस मन की गमता तो सो हर पुरख अगम है, वो अगम है, दसो भी उन्हें प्राप्त किवें करिए। चलिए जी, कहो कित बिद पाइए, दसो किस ढंग दे नाल तरीके दे नाल साधन दे नाल पाइए। तिस रूप न रेख अदृष्ट, कहो ओदा कोई रूप नहीं है, रूप न रेख न रंग किस त्रिगुण ते प्रापन, तिस रूप न रेख ना कोई मछ कछ रेखा ही है, तिस रूप न रेख अदृष्ट ते दिसण तो भी बिना है। जेड़ा रूप रंग रेख दिसन वाली चीज वो नाशवंत होगी, इस करके जेड़ा रब न इस तरह बनाएंगे वो नहीं, जो शुद्ध नहीं विचार उन्होंने।
ਚਲੀਏ ਕਹੋ ਜਨ ਕਿਉਂ ਧਿਆਈ ਹੈ ਦੱਸੋ ਉਸ ਵਾਹਿਗੁਰੂ ਪਰਮੇਸ਼ੁਰ ਨੂੰ ਫਿਰ ਤੁਸੀਂ ਕਹਿੰਦੇ ਜੀ ਚੇਤੇ ਕਰੋ ਕਿ ਦਿਸਣ ਵਾਲੀ ਚੀਜ਼ ਹੋਵੇ ਰੂਪ ਰੇਖ ਵਾਲੀ ਹੋਵੇ ਅਤੇ ਉਹ ਦੱਸੋ ਕਿਸ ਤਰੀਕੇ ਦੇ ਨਾਲ ਉਹਨੂੰ ਧਿਆਈਏ ਕਹਿੰਦੇ ਧਿਆਨ ਕਰੋ ਉਹਦਾ ਧਿਆਨ ਕਰੋ ਚਲੀਏ ਨਿਰੰਕਾਰ ਨਿਰੰਜਨ ਹਾਰੇ ਧਿਆਨ ਦਾ ਜਾਂ ਮੂਰਤੀ ਦਾ ਹੁੰਦਾ ਜਾਂ ਵੈਭਾਂ ਵਾਲੀ ਚੀਜ਼ ਦਾ ਹੁੰਦਾ ਹੈ ਉਹਨੂੰ ਕਿਵੇਂ ਧਿਆਈਏ ਨਿਰੰਕਾਰ ਨਿਰੰਜਨ ਹਾਰੇ ਅਗਮ ਕਿਆ ਕਹੇ ਗੁਣ ਗਾਈਏ ਨਿਰੰਕਾਰ ਨਿਰੰਜਨ ਹਰ ਅਗਮ ਉਹ ਨਿਰਾਕਾਰ ਹੈ ਨਿਰਾਕਾਰ ਹੈ ਨਿਰਾਕਾਰ ਜਿਵੇਂ ਆਪਣੇ ਆਕਾਰ ਨਹੀਂ ਹੈ ਸਪੈਰ ਵਾਲੇ ਨਿਰਾਕਾਰ ਨਿਰੰਜਨ ਨਿਰੰਜਨ ਮਾਇਆ ਤੋਂ ਵੀ ਉਹ ਸ਼ੁੱਧ ਸਰੂਪ ਹੈ ਕੋਈ ਮਾਇਆ ਰੂਪ ਵੀ ਹੈ ਨਹੀਂ ਕਿ ਭੁਲਾਉਣ ਨਿਰੰਕਾਰ ਨਿਰੰਜਨ ਹਰ ਅਗਮ ਅਤੇ ਮਨ ਤੋਂ ਵੀ ਅਗਮ ਹੈ ਹਰ ਅਗਮ ਕਿਆ ਕਹੇ ਗੁਣ ਗਾਈਏ ਦੱਸੋ ਕਿਸ ਤਰ੍ਹਾਂ ਕਹਿੰਦੇ ਉਹਦੇ ਗੁਣ ਗਾਓ ਤੁਸੀਂ ਜੇ ਨਹੀਂ ਦਿਸਦਾ ਗੁਣ ਗਾਓ ਕਿਆ ਕਹਿ ਗੁਣ ਗਾਈਏ ਫਿਰ ਗੁਣਾਂ ਨਾਲ ਉਹ ਕੀਰਤਨ ਸ਼ਬਦ ਖਿਆਲ ਦੇ ਨਾਲ ਨਾਮ ਨੂੰ ਜਪੋ ਉੱਥੇ ਖਿਆਲ ਰੱਖੋ ਕੀ ਕਹਿੰਦੇ ਜੀ ਧਿਆਨ ਜਿਸ ਵਸਤੂ ਦਾ ਆਕਾਰ ਵਾਲੀ ਚੀਜ਼ ਜਿਹੜੀ ਨਹੀਂ ਉਹਦਾ ਧਿਆਨ ਕਿਵੇਂ ਹੋਊਗਾ ਆਹ ਕੀ ਗੱਲ ਹੈ ਸਿਟੀਆਂ ਜਿਹੀਆਂ ਮਾਰੀ ਜਾਂਦੀਆਂ ਜੀ ਕਿਉਂਕਿ ਜਿਹੜਾ ਮੋਬਾਈਲ ਲਿਆ ਜਾਂ ਹੋਰ ਹੈ ਕੀ ਬੱਚਿਆਂ ਨੇ ਕਥਾ ਸੁਣਨੀ ਹੈ ਕਿ ਇੱਥੇ ਰੌਲਾ ਪਾਉਣਾ ਨਿਰੰਕਾਰ ਹਰ ਅਗਮ ਗੁਣ ਗਾਈਏ ਕੀ ਕਹਿ ਕਹਿ ਕੇ ਉਸਦੇ ਗੁਣਾਂ ਦਾ ਤਾਂ ਗਾਉਣਾ ਕਰੀਏ ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਏ ਜਿਸ ਨੂੰ ਆਪ ਹੀ ਵਾਹਿਗੁਰੂ ਕਿਰਪਾ ਕਰਕੇ ਬੁਝਾ ਦੇ ਸਤਸੰਗਤ ਗੁਰਾਂ ਦੁਆਰਾ ਉਹ ਵਾਹਿਗੁਰੂ ਪਰਮੇਸ਼ੁਰ ਦੇ ਰਸਤੇ 'ਤੇ ਪੈ ਜਾਂਦਾ ਹੈ ਚਲੀਏ ਜੀ ਗੁਰਪੂਰੇ ਵੇਖਾਲਿਆ ਗੁਰ ਸੇਵਾ ਪਾਈਏ ਜੀ ਅਖੀਰ 'ਤੇ ਸਪਸ਼ਟ ਕਰ ਦਿੱਤਾ ਗੁਰਪੂਰੇ ਵੇਖਾਲਿਆ ਪੂਰਨ ਗੁਰੂ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੇ ਉਹਨੂੰ ਨਿਖਾਲ ਦਿੱਤਾ ਪਰਮੇਸ਼ੁਰ ਨੂੰ ਪ੍ਰਤੱਖ ਪੜਦਾ ਕਿਵੇਂ ਗੁਰੂ ਕੀ ਸੇਵਾ ਸੇਵਾ ਕੀ ਆਗਿਆ ਵਿੱਚ ਚੱਲਣੇ ਕਰਕੇ ਉਪਦੇਸ਼ਾਂ ਨੂੰ ਘੁਮਾਉਣੇ ਕਰਕੇ ਗੁਰਪੂਰੇ ਵੇਖਾਲਿਆ ਗੁਰ ਸੇਵਾ ਪਾਈਏ ਧਿਆਨ ਦੀ ਗੱਲ ਸੀ ਦੇਖੋ ਧਿਆਨ ਆਪਾਂ ਇੱਕ ਵੀ ਕਹਿੰਦੇ ਵੀ ਠੀਕ ਹੈ ਅੱਖਾਂ ਦੁਆਰਾ ਕੋਈ ਮੂਰਤੀ ਵਿੱਚ ਜਾਂ ਕਿਸੇ ਆਦਮੀ ਦੇ ਵਿੱਚ ਉਹਦੇ 'ਚ ਨਿਗਾਹ ਲਾਉਣੀ ਉੱਥੇ ਧਿਆਨ ਲਾਉਣਾ ਨਾ ਇਹ ਵੀ ਹੁੰਦਾ ਵੀ ਕਹਿੰਦੇ ਵੀ ਧਿਆਨ ਦਿਓ ਖਿਆਲ ਦਿਓ ਖਿਆਲ ਨੂੰ ਕਹਿੰਦੇ ਆ ਖਿਆਲ ਕਰੋ ਇੱਧਰ ਉਹ ਸੁਣਨ ਵਾਲੀ ਉਹ ਜਿਹੜਾ ਖਿਆਲ ਆ ਉਸਨੂੰ ਉਹਦੇ ਵਿੱਚ ਰੂਪ ਰੰਗ ਤੋਂ ਰੇਖ ਫਿਰ ਸੁੱਖ ਸਰੂਪ ਹੈ ਅਨੰਤ ਸਰੂਪ ਹੈ ਸਤ ਸਰੂਪ ਹੈ ਚੇਤਨ ਸਰੂਪ ਹੈ ਗੁਰਪੂਰਾ ਵੇਖਾ ਲਿਆ ਗੁਰ ਸੇਵਾ ਪਾਈ ਇਹੀ ਹੈ ਫੀਲਿੰਗ ਇਹੀ ਪੰਕਤੀ ਹੈ ਗੁਰਪੂਰਾ ਵੇਖਾ ਲਿਆ ਗੁਰ ਸੇਵਾ ਪਾਈ ਸਤਿਗੁਰੂ ਪੂਰਿਆਂ ਨੇ ਇਹ ਉਹਨੂੰ ਸਾਖਿਆਤ ਕਰਤਾ ਵੀ ਸੇਵਾ ਕਰੀਏ ਆਗਿਆ ਦੇ ਵਿੱਚ ਚੱਲੀਏ ਤਾਂ ਇਸ ਤਰੀਕੇ ਨਾਲ ਪ੍ਰਾਪਤ ਕਰੀਦਾ ਹੈ ਸੋ ਉਹ ਗੁਰਮੁਖ ਪਿਆਰੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਗੁਰੂ ਕੀ ਸ਼ਰਨ ਲਈ ਗੁਰੂ ਕੇ ਬਚਨਾਂ ਨੂੰ ਕਮਾਇਆ ਮਨ ਬਾਣੀ ਸਰੀਰ ਕਰਕੇ ਉਹਨਾਂ ਮਹਾਂਪੁਰਸ਼ਾਂ ਦੀ ਸੰਗਤ ਦੇ ਨਾਲ ਅਤੇ ਫਿਰ ਅੱਗੇ ਇਹ ਸੇਵਾ ਕਰਦੇ ਰਹੇ ਇਸ ਸਥਾਨ 'ਤੇ ਬਾਹਰ ਅੰਦਰ ਵੀ ਸੋ ਉਹਨਾਂ ਦਾ ਇਹ ਅੱਜ ਦੇ ਦਿਨ ਅਖੀਰਲੀ ਇਹ ਆਪਣੇ ਜੋ ਪ੍ਰਚਾਰ ਵਿਚਾਰ ਜਾਂ ਸੰਗਤਾਂ ਦੀ ਸੇਵਾ ਦੀ ਅਖੀਰਲਾ ਦਿਨ ਸੀ ਅੱਜ ਦੇ ਦਿਨ ਉਹਨਾਂ ਨੇ ਆਪਣੀ ਇਹ ਸੇਵਾ ਸੰਪੂਰਨ ਕੀਤੀ ਅਤੇ ਵਾਹਿਗੁਰੂ ਪਰਮੇਸ਼ੁਰ ਦੇ ਹੁਕਮ ਦੇ ਵਿੱਚ ਉਹ ਆਪਣੇ ਪੰਜ ਭੌਤਿਕ ਸਰੀਰ ਦੇ ਤਾਂ ਹੀ ਪਹਿਲਾਂ ਹੀ ਮਿਲੇ ਹੁੰਦੇ ਨੇ ਉਹਨਾਂ ਦੇ ਮਨ ਬੁੱਧ ਸੂਖਮ ਸਰੀਰ ਉਹਦੇ ਵਿੱਚ ਇੱਕ ਰੂਪ ਹੋ ਗਏ ਸੋ ਵਿਚਾਰ ਕਰਦਿਆਂ ਹੋਇਆਂ ਜੋ ਵੀ ਭੁੱਲਾਂ ਹੋਈਆਂ ਜਾਂ ਕੋਈ ਕਰੜਾ ਬੋਲ ਗਿਆ ਖਿਮਾ ਕਰਨੀ ਅਤੇ ਮੈਂ ਤਾਂ ਕੀ ਕਹਿੰਦਾ ਵੀ ਮੇਰਾ ਵੀ ਸਰੀਰ ਵਿੜਦਾ ਪਾਠ ਕਰਨ ਵਾਲੇ ਦਾ ਵੀ ਵਿੜਦਾ ਅਤੇ ਤੁਸੀਂ ਹੁਣ ਹੋਰ ਕਥਾਬਾਤ ਕਰ ਲਿਆ ਕਰਨ
ਪਰ ਉਹ ਫਿਰ ਕਹਿੰਦੇ ਜੀ ਇਸ ਤਰ੍ਹਾਂ ਇਸ ਤਰ੍ਹਾਂ, ਚਲੋ ਇਹ ਹੁਣ ਸਾਡੀ ਮਰਜ਼ੀ, ਫਿਰ ਤਾਂ ਇਸ ਤਰ੍ਹਾਂ ਦੀ ਕਥਾਈ ਹੋਇਆ ਕਰੂਗੀ, ਮੈਨੂੰ ਰੁਚੀ ਬੋਲਣਾ ਪਿਆ ਕਰੂਗਾ, ਕੋਈ ਮੈਥੋਂ ਵੀ ਭੁੱਲਾਂ ਹੋਇਆ ਕਰਨੀ ਹੈ, ਸੋ ਭੁੱਲ ਚੁੱਕ ਦੀ ਸੇਵਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ, ਗੁਰਪੂਰੈ ਵੇਖਲਿਆ ਗੁਰ ਸੇਵਾ ਪਾਈਐ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਭੁੱਲ ਗਿਆ ਕੋਈ ਵਿਚਾਰ ਤਾਂ ਥੋੜ੍ਹੀ ਜਿਹੀ ਵੱਧ ਦੱਸਣੀ ਸੀ, ਜਿਹੜੀ ਅਰਥਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਰਥਾਂ ਦੀ ਵਿਚਾਰ ਦੀ ਟਕਸਾਲ ਕਹਿ ਰਹੇ ਹੋ, ਸੰਪਰਦਾ ਕਹਿ ਰਹੇ ਹੋ, ਇਹ ਚੱਲੀ ਹੈ ਉਹਨੂੰ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਪੂਰਨ ਮਹਾਰਾਜ ਨੇ ਲਿਖਵਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿ ਉਹਦੇ ਅਰਥ ਪੜ੍ਹਾਏ ਹੈ ਸ੍ਰੀ ਦਮਦਮੇ ਸਾਹਿਬ, ਅਤੇ ਜਿਹਨਾਂ ਦੀ ਅੱਗੇ ਫਿਰ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਜੀ, ਇਸ ਤਰ੍ਹਾਂ ਹੋਰ ਗੁਰਮੁਖੀ ਸੇਵਾ ਸੇਵਾ ਕਰਦੇ ਕਰਦੇ ਆਏ। ਉਹ 300 ਸਾਲਾ ਉੱਥੇ ਵਿਸਤਾਰਪੂਰਵ ਵਿਸ਼ਾਲ ਤੌਰ 'ਤੇ ਉਹ ਯਾਨ ਬਣਾਉਣ ਵਾਸਤੇ ਉਪਰਾਲੇ ਹੋ ਰਹੇ ਨੇ, ਕੋਈ 23 ਤੋਂ ਲੈ ਕੇ ਮਹੀਨਾ ਕੁ ਵਾਰ ਪਾਠ ਬੋਧ ਸਮਾਗਮ ਵੀ ਇੱਥੇ ਜਿਹੜੇ ਇਸ ਸੰਪਰਦਾ ਵਿੱਚੋਂ ਅੱਗੇ ਤੋਂ ਅੱਗੇ ਪੜ੍ਹ ਕੇ ਗਏ ਉਹ ਜਤਨ ਗਿਆਨੀ ਹਰਭਜਨ ਸਿੰਘ ਜੀ ਹੈ, ਆਪਣੇ ਗਿਆਨੀ ਹਰਦੀਪ ਸਿੰਘ ਜੀ ਹੈ, ਗਿਆਨੀ ਘੋੜਾ ਸਿੰਘ ਜੀ ਹੈ, ਹੋਰ ਗਿਆਨੀ ਜਰਨੈਲ ਸਿੰਘ ਜੀ ਹੈ। ਮੈਨੂੰ ਕਹਿੰਦੇ ਸੀ ਮੈਥੋਂ ਤਾਂ ਫਿਰ ਹੁੰਦਾ ਨਹੀਂ, ਹੁਣ ਤੁਸੀਂ ਅੱਗੇ ਕਰੀ ਚੱਲੋ, ਉਹ ਕਰੀ ਚੱਲੇ ਜਿਹਨਾਂ 'ਚ ਹਿੰਮਤ ਹੈ ਉੱਥੇ ਜਾਓ ਅਤੇ ਕਰੋ ਉਹਦੇ ਬਾਰੇ ਵੀ ਕੁਛ ਥੋੜ੍ਹਾ ਜਿਹਾ। ਆਪਣੇ ਟਾਈਮ ਤਾਂ ਕਾਫੀ ਹੋ ਗਿਆ, ਥੋੜ੍ਹੇ ਮਿੰਟਾਂ 'ਚ ਆਪਣੇ ਇਸ ਬਾਰੇ ਵੀ ਦੀਵਾਨ ਬਾਰੇ ਵੀ 5-7 ਮਿੰਟਾਂ 'ਚ ਗਿਆਨੀ ਹਰਭਜਨ ਸਿੰਘ ਜੀ ਦੱਸ ਦੇਣਗੇ, ਅਤੇ ਫਿਰ ਗਿਆਨੀ ਆਪਣੇ ਕਪੂਰ ਸਿੰਘ ਜੀ ਮਹੰਤ ਜਿਹਨਾਂ ਨੂੰ ਕਹਿੰਦੇ ਆ ਉਹ 5-7 ਮਿੰਟ ਬੋਲ ਲੈਣਗੇ, ਫਿਰ ਅਰਦਾਸ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆ ਜਾਓ ਜੀ ਗਿਆਨੀ ਹਰਭਜਨ ਸਿੰਘ ਜੀ।